पराली सड़ती है पंजाब दे विच, असर होंदा दिल्ली दे विच। दिल्ली ते जाके ही क्यों पंजाब दा धुआं उत्थे अटक जांदा है। पर जो असी हरियाणा क्रॉस करन लगे टूवर्ड्स कह लो दिल्ली एंटर किया, सारे पासे एक तरह का नेरा छाया हुआ सीगा, पाकिस्तान वालों क्यों नहीं जाता या किसी होर स्टेट वालों क्यों नहीं जाता। कड़ी कार्रवाई की जाएगी जिस तरीके उत्थे किसानां ने घेर के ते उस अफसर तो ही मतलब वो पराली नूं अग लगवाई। उन्हां दी ते ड्यूटी सी, हो सकता है कोई किसान मजदूर दे बच्चे होण। किस तरीके नाल फायर ब्रिगेड जाती है भी पराली की अग लगी होंगी है बुझाण जाती है, पर वह फायर ब्रिगेड का ही कब्जा कर लिता जाता है। ये सारिया चीज़ों के मान साहब कितने खड़े। मान लिया भी सरकारी मुलाजम ने अगर उन्हें हुक्म की तामील करनी है बिल्कुल वाजब है, जे किसानों वाले पक्ष चाहते हैं तो कहते सानू दसो असी करिए की, या तो सानू हल दो। हरेक पासों इको ही बंदा पीड़िया जा रहा वो किसान। पराली तो एथेनॉल बना के जहाजा च उड़न वाला जो तेल है जहाजा के पैदा तेल है वह पैदा कर रहे हैं, जे तुसी कर रहे हो तो फिर इन्हां सरकारां भी तो इस बारे जानकारी दो। मजबूर बंदा जोड़ा है वह कुछ ना कुछ तो करेगी, उन्हें अगली फसल लेनी है ठीक है ना, उन्हें ठेका देना है, वह कर्जे च फसया होया वह किधर नूं जाऊगा, उन्हें अपने बच्चे पालने हैं। सत्ता दे विच नहीं होंदे, यानी कि जदों असीं विरोधी धिर च हुंदे आ उदों वादे लंबे लंबे यहोजियां चीज़ां आपां कर जांदे आ कि जिहड़े कन्नां नूं बहुत सोहणे लगदे ने, पर ग्राउंड रियलिटी कुछ होर है। इस दे विच सारियां सरकार वाले ना मैं, पर असलियत जिहड़ी है साडा जिहड़ा अन्नदाता, अन्नदाता बेचारा की करे। दिल्ली हाईकोर्ट ने तो साफ ही कह दिता, कहिंदे कि वन विभाग नूं उन्हां ने जिम्मेदार ठहराया। दिल्ली वाले पासे तुसीं देखो भी किन्नी उन्हां ने दरख्त वढ दित्ते, तो क्यों नहीं है इस पास जिसका तुम क्या भी एक की है मिथ तो नहीं कि हाँ जो योजा मौसम आता है कि आप बाकी सूबे के गल सीट दी है। तो तुम सानू क्यों एवं बदनाम करते, पहले अपना देखो प्रॉब्लम तो थोड़े उ जिमें ही फरवरी मार्च खत्म होगा आज चीज़ा खत्म हो जाएगी, सरकार फिर पोल्यूशन भुल जाती है, सरकार ये भुल जाती है कि अगली बार शायद अक्तूबर नवंबर ही नहीं चढ़ना। हुण तां दोनों पासे सरकार इन्हां दी है भी जे हल कढ़ना है तां हुणे इन्हां दा हल तां निकल ही जा सकदा। किसानां नूं जे उन्हां दी जेब च कुछ पावांगे ना, मैनूं लगदा डाक्टर साहब हल सिर्फ उही है, आलू विकण लग जांदा महंगा पर साडी जेब च उत्थे दी उत्थे ही है, सानूं ट्रालियां उवें सड़कां ते सिटनियां पैंदियां। गवर्नमेंट दी जिहड़ी पॉलिसी आ मिनिमम सपोर्ट प्राइस दे उपर बहुत ही मंदभागी पॉलिसी है जिहदे नाल किसान सफर करदा। किसान जिहड़ा थलड़ा यूनिट है सब तों उह तां वध सपोर्ट भालदा क्योंकि उहदे कोल तां सोर्स ही नहीं हैगा बेचारे कोल। अगर अडानी की गल करिए अडानी एकदम आधा रख सकता है कि थां थां दे अपने सैलो प्लांट्स ला दिते, जे इत्थे मैनूं लगता है या तो जे उड़ीकदे ने सरकार कि कोई प्राइवेट प्लेयर आवे वह प्रोजेक्ट लावे ताकि ये चीज़ां नूं लैके शायद वो आपदे घर भर ले, पर सरकार का सिस्टम यह नहीं कि अगर इस तो अभी वो अगर इनकम भी होंदी है भी सरकार आपकी जेब दे विच कुछ पैसे पाए सरकार नूं कितों ना कितों कोई बेनीफिट होवे। ਤੁਹਾਨੂੰ ਨਹੀਂ ਲੱਗਦਾ ਕਿ ਸਭ ਤੋਂ ਵੱਡੀ ਦਿੱਕਤ ਹੀ ਆਉਂਦੀ ਹੈ? ਬਣਿਆ ਬਣਾਇਆ ਕੰਮ ਜਿਹੜਾ ਉਹ ਭਾਲਦੇ ਨੇ, ਜਿਵੇਂ ਸੜਕਾਂ ਬਣਾ ਲਈਆਂ ਤਾਂ ਟੋਲ ਪਲਾਜ਼ੇ ਲਾ ਦਿੱਤੇ ਜੀ ਜਿਹਨਾਂ ਨੂੰ ਠੇਕੇ ਦੇ ਤੇ, ਲੱਗਦਾ ਨਹੀਂ ਕਿ ਸਰਕਾਰ ਕੋਈ ਇਹਦੇ ਤੇ ਉਦਮ ਕਰੇਗੀ, ਉਹ ਵੀ ਉਡੀਕ ਹੀ ਰਹੇ ਹੋਣੇ ਆ ਕਿ ਕੋਈ ਪ੍ਰਾਈਵੇਟ ਪਲੇਅਰ ਹੀ ਆਵੇ। ਸਤਿ ਸ੍ਰੀ ਅਕਾਲ, ਮੈਂ ਹਰਸਿੰਦਰ ਸਿੰਘ ਤੇ ਤੁਸੀਂ ਵੇਖ ਰਹੇ ਹੋ ਨਜ਼ਰੀਆ ਪਿਉਣ ਦਾ ਵੇ। ਜੀ ਹਾਂ, ਦਿੱਲੀ ਦੇ ਵਿੱਚ ਪ੍ਰਦੂਸ਼ਣ ਹੁੰਦਾ ਕਿਉਂਕਿ ਇਸ ਮਹੀਨੇ ਤੋਂ ਹੀ ਸ਼ੁਰੂ ਹੋ ਜਾਂਦਾ ਹੈ ਅਤੇ ਨਾਮ ਪੰਜਾਬ ਹਰਿਆਣਾ ਰਾਜਸਥਾਨ ਦਾ ਆਉਣਾ ਸ਼ੁਰੂ ਹੋ ਜਾਂਦਾ। ਫਿਰ ਗੱਲ ਆ ਜਾਂਦੀ ਹੈ ਪਰਾਲੀ ਨੂੰ ਲੈ ਕੇ ਕਿ ਪਰਾਲੀ ਸੜਦੀ ਹੈ ਅਤੇ ਉਸ ਕਰਕੇ ਦਿੱਲੀ ਜਾ ਕੇ ਪ੍ਰਦੂਸ਼ਣ ਹੋ ਜਾਂਦਾ। ਖੈਰ ਆਪਣੇ ਆਪਣੇ ਤਰੀਕੇ ਨਾਲ ਹਰ ਸਰਕਾਰਾਂ ਕੋਸ਼ਿਸ਼ ਕਰਦੀਆਂ ਨੇ। ਇੱਥੇ ਵੀ ਮਾਨ ਸਾਹਿਬ ਜਦੋਂ ਹੁਣ ਆਏ ਤਾਂ ਮਾਨ ਸਾਹਿਬ ਕਹਿੰਦੇ ਪਰਾਲੀ ਨਹੀਂ ਸਾੜਨੀ। ਬਠਿੰਡੇ ਵਿੱਚ ਅੱਜ ਇੱਕ ਬੜੀ ਮੰਦਭਾਗੀ ਘਟਨਾ ਹੁੰਦੀ ਹੈ ਕਿਉਂਕਿ ਡੀਸੀ ਆਫਿਸ ਤੋਂ ਟੀਮ ਜਾਂਦੀ ਹੈ, ਜਦੋਂ ਉਹਨਾਂ ਨੂੰ ਇਤਲਾਹ ਮਿਲਦੀ ਹੈ ਕਿ ਪਰਾਲੀ ਸਾੜੀ ਜਾ ਰਹੀ ਹੈ, ਉੱਥੇ ਜਾਂਦੇ ਨੇ ਪਰ ਉੱਥੇ ਜਿਹੜੇ ਕਿਸਾਨ ਨੇ ਉੱਥੇ ਉਹਨਾਂ ਨੂੰ ਘੇਰਾ ਪਾ ਲੈਂਦੇ ਨੇ ਅਤੇ ਆਖਰ ਫਿਰ ਉਸੇ ਅਧਿਕਾਰੀ ਤੋਂ ਪਰਾਲੀ ਸੜਵਾਈ ਜਾਂਦੀ ਹੈ। ਖੈਰ ਇਸੇ 'ਤੇ ਚਰਚਾ ਕਰਾਂਗੇ ਕਿਉਂਕਿ ਫਿਰ ਸਿਆਸਤ ਵੀ ਗਰਮਾਉਣੀ ਸੀ ਉੱਧਰ, ਕਿਉਂਕਿ ਸੁਖਬੀਰ ਬਾਦਲ ਜੀ ਨੇ ਮਾਨ ਸਾਹਿਬ 'ਤੇ ਬੜੇ ਸਵਾਲ ਖੜ੍ਹੇ ਕਰ ਦਿੱਤੇ ਆ ਪਰਾਲੀ ਨੂੰ ਲੈ ਕੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਪਰ ਇਸੇ 'ਤੇ ਚਰਚਾ ਕਰਨ ਲਈ ਮੇਰੇ ਨਾਲ ਅੱਜ ਮੌਜੂਦ ਰਹਿਣਗੇ ਡਾਕਟਰ ਪਰਮਜੀਤ ਸਿੰਘ ਰਾਣੂ। ਆਓ ਉਹਨਾਂ ਦਾ ਸਵਾਗਤ ਕਰ ਲਈਏ ਪਹਿਲਾਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਸਤਿ ਸ਼੍ਰੀ ਅਕਾਲ ਜੀ। ਡਾਕਟਰ ਸਾਹਿਬ, ਪਹਿਲਾਂ ਤਾਂ ਮੈਨੂੰ ਇਹ ਨਹੀਂ ਸਮਝ ਆਉਂਦਾ ਕਿ ਪਰਾਲੀ ਸੜਦੀ ਹੈ ਪੰਜਾਬ ਦੇ ਵਿੱਚ, ਅਸਰ ਹੁੰਦਾ ਦਿੱਲੀ ਦੇ ਵਿੱਚ, ਇਹ ਕਿਉਂਕਿ ਵਿੱਚ ਹਰਿਆਣਾ ਵੀ ਆ ਜਾਂਦਾ, ਫਿਰ ਦਿੱਲੀ ਤੋਂ ਅੱਗੇ ਧੂੰਆਂ ਕਿਉਂ ਨਹੀਂ ਜਾਂਦਾ? ਦਿੱਲੀ 'ਤੇ ਜਾ ਕੇ ਹੀ ਕਿਉਂ ਪੰਜਾਬ ਦਾ ਧੂੰਆਂ ਉੱਥੇ ਅਟਕ ਜਾਂਦਾ,
ਕੀ ਇਹ ਵਾਕਈ ਇੱਕ ਪੰਜਾਬ ਇੱਥੋਂ ਜਿਹੜੀ ਪਰਾਲੀ ਲੋਕ ਸਾੜਦੇ ਨੇ ਕੀ ਇੱਕ ਕਾਰਨ ਹੈਗਾ ਦਿੱਲੀ ਦਾ ਜੋ ਅੱਜ ਕਿਉਂਕਿ ਏਅਰ ਕੁਆਲਿਟੀ ਇੰਡੈਕਸ ਜਿਹੜਾ ਅੱਜ 504 ਕਿਹਾ ਗਿਆ ਕੀ ਵਾਕਈ ਇਹ ਜ਼ਿੰਮੇਵਾਰ ਹੈਗੇ ਨੇ ਦਿੱਲੀ ਦੇ ਪ੍ਰਦੂਸ਼ਣ ਨੂੰ ਲੈ ਕੇ ਵੀ ਪੰਜਾਬ ਦੇ ਵਿੱਚ ਉਸ ਤਰੀਕੇ ਦਾ ਨਹੀਂ ਪਰ ਦਿੱਲੀ ਦੇ ਵਿੱਚ ਇੰਨਾ ਪ੍ਰਦੂਸ਼ਣ ਹੋ ਰਿਹਾ ਦੇਖੋ ਗੱਲ ਇਹ ਹੈ ਕਿ ਠੀਕ ਹੈ ਪ੍ਰਦੂਸ਼ਣ ਦਾ ਇਸ਼ੂ ਹੈਗਾ ਔਰ ਇੱਕ ਸੀਰੀਅਸ ਕੰਸਰਨ ਹੈ ਹੈਲਥ ਹੈਜ਼ਰਡ ਹੈ ਆਪਾਂ ਸਾਰਿਆਂ ਨੂੰ ਇਸ ਚੀਜ਼ ਦੀ ਚਿੰਤਾ ਹੈ ਪਰ ਇੱਕ ਜਿਹੜੀ ਬਲੇਮ ਗੇਮ ਖੇਡੀ ਜਾਂਦੀ ਹੈ ਨਾ ਇਹ ਬੜੀ ਮੰਦਭਾਗੀ ਹੈ ਬਲੇਮ ਗੇਮ ਮੈਂ ਇਸ ਕਰਕੇ ਕਹਿੰਦਾ ਕਿ ਮੈਂ ਰਾਤ ਹੀ ਦਿੱਲੀ ਤੋਂ ਆਇਆ ਆਪਣੀ ਬੇਟੀ ਨੂੰ ਲੈ ਕੇ ਏਅਰਪੋਰਟ ਤੋਂ ਅਤੇ ਪੰਜਾਬ ਦੇ ਵਿੱਚ ਸਾਨੂੰ ਵੀ ਕੋਈ ਪੋਲਿਊਸ਼ਨ ਨਜ਼ਰ ਨਹੀਂ ਆਇਆ ਨਾ ਕਿਤੇ ਪਰਾਲੀ ਨੂੰ ਅੱਗ ਲੱਗੀ ਨਜ਼ਰ ਆਈ ਨਾ ਕਿਸੇ ਪਾਸੇ ਕੋਈ ਧੂੰਆਂ ਨਜ਼ਰ ਆਇਆ ਬੜਾ ਸਾਫ਼ ਸੀ ਸਾਡੇ ਇੱਥੇ ਪੰਜਾਬ ਦਾ ਮੌਸਮ ਔਰ ਸੜਕਾਂ ਦੇ ਉੱਪਰ ਵਿਜ਼ੀਬਿਲਟੀ ਵੀ ਪੂਰੀ ਸੀ ਤਕਰੀਬਨ ਪਰ ਜਦੋਂ ਅਸੀਂ ਹਰਿਆਣਾ ਕ੍ਰੋਸ ਕਰਨ ਲੱਗੇ ਟੂਵਰਡਸ ਕਹਿ ਲਓ ਦਿੱਲੀ ਐਂਟਰ ਕੀਤਾ ਗੁੜਗਾਓਂ ਸਾਈਡ ਨੂੰ ਗਏ ਆ ਉਹ ਸਾਰੇ ਪਾਸੇ ਇੱਕ ਤਰ੍ਹਾਂ ਦਾ ਹਨੇਰਾ ਛਾਇਆ ਹੋਇਆ ਸੀਗਾ ਅਤੇ ਹੁਣ ਜੇ ਅਸੀਂ ਕਹੀਏ ਕਿ ਪੰਜਾਬ ਦੇ ਵਿੱਚੋਂ ਧੂੰਆਂ ਉੱਧਰ ਨੂੰ ਚਲਿਆ ਗਿਆ ਤਾਂ ਇੱਕ ਬਹੁਤ ਵੱਡੀ ਹਾਸੋਹੀਣੀ ਜੀ ਗੱਲ ਲੱਗਦੀ ਹੈ ਬਿਕੋਜ਼ ਵੈਸੇ ਵੀ ਜੇ ਅਸੀਂ ਨੈਚੁਰਲ ਇੱਕ ਕੁਦਰਤ ਦੀ ਨਿਯਮ ਅਨੁਸਾਰ ਦੇਖੀਏ ਤਾਂ ਅਗਰ ਸਾਡੇ ਘਰ 'ਚ ਕਿਤੇ ਅੱਗ ਲੱਗ ਜਾਵੇ ਧੂੰਆਂ ਹੋਏਗਾ ਉੱਥੇ ਧੂੰਆਂ ਦੂਸਰੇ ਦੇ ਗੁਆਂਢੀ ਦੇ ਤਾਂ ਹੀ ਜਾਏਗਾ ਜੇ ਪਹਿਲਾਂ ਸਾਡੇ ਘਰੇ ਅੱਗ ਲੱਗੂਗੀ ਜੇ ਸਾਡੇ ਘਰੇ ਅੱਗ ਹੀ ਨਹੀਂ ਹੈਗੀ ਤਾਂ ਸਾਡੇ ਘਰ ਵੀ ਨਹੀਂ ਧੂੰਆਂ ਹੋਣਾ ਜਾਂ ਸਾਡੇ ਘਰ ਧੂੰਆਂ ਹੀ ਹੈ ਨਹੀਂ ਤਾਂ ਦੂਸਰੇ ਦੇ ਘਰੇ ਧੂੰਆਂ ਕਿੱਦਾਂ ਹੋ ਗਿਆ ਸੋ ਕੁਛ ਨਾ ਕੁਛ ਤਾਂ ਹੈ ਜਿਹੜਾ ਇਹਨਾਂ ਨੂੰ ਇਹਦੇ 'ਤੇ ਖੋਜ ਕਰਨੀ ਚਾਹੀਦੀ ਹੈ ਕਿ ਦਿੱਲੀ ਦੇ ਇਰਦ ਗਿਰਦ ਦਿੱਲੀ ਦੇ ਆਸ ਪਾਸ ਧੂੰਆਂ ਕਿਉਂ ਆ ਪੋਲਿਊਸ਼ਨ ਕਿਉਂ ਆ ਐਵੇਂ ਬਲੇਮ ਕਰ ਦੇਣਾ ਕਿਸੇ ਸਟੇਟ ਨੂੰ ਕਿ ਜੀ ਇਹ ਪਰਾਲੀ ਦਾ ਧੂੰਆਂ ਜੀ ਤੁਹਾਡੇ ਵੱਲੋਂ ਆ ਗਿਆ ਜੀ ਉੱਡ ਕੇ ਸਾਡੇ ਵੱਲ ਹੀ ਆਉਂਦਾ ਇਹ ਪਾਕਿਸਤਾਨ ਵੱਲ ਨੂੰ ਕਿਉਂ ਨਹੀਂ ਜਾਂਦਾ ਜਾਂ ਕਿਸੇ ਹੋਰ ਸਟੇਟ ਵੱਲ ਨੂੰ ਕਿਉਂ ਨਹੀਂ ਜਾਂਦਾ ਸਿਰਫ ਇਹ ਦਿੱਲੀ ਕਿਉਂ ਅਟਰੈਕਟ ਕਰ ਰਹੀ ਹੈ ਇਹਨੂੰ ਸੋ ਇਹ ਬੜੀ ਮਤਲਬ ਕਿ ਇੱਕ ਮਿਥ ਜੀ ਹੈ ਸੋ ਮੈਂ ਇਹੀ ਕਹਾਂਗਾ ਕਿ ਇੱਕ ਬਲੇਮ ਗੇਮ ਹੈ ਕਿ ਜਦੋਂ ਕੋਈ ਆਪਣੇ ਵੱਸ ਨਹੀਂ ਹੁੰਦੀ ਗੱਲ ਬਲੇਮ ਕਰ ਦਿੰਦੇ ਹਾਂ ਦੂਸਰੇ 'ਤੇ ਸਿੱਟ ਦਿੰਦੇ ਹਾਂ ਅਤੇ ਉਹ ਇੱਕ ਖੇਡ ਜੀ ਰਾਜਨੀਤਿਕ ਤੌਰ 'ਤੇ ਖੇਡੀ ਜਾ ਰਹੀ ਹੈ ਬਿਲਕੁਲ ਡਾਕਟਰ ਸਾਹਿਬ ਜਿਹੜੀ ਖੇਡ ਖੇਡੀ ਜਾ ਰਹੀ ਆ ਉਹ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ ਹੁਣ ਕਿ ਅੱਜ ਜੋ ਕੁਛ ਘਟਨਾ ਵਾਪਰੀ ਜਿਸ ਦਾ ਮੈਂ ਜ਼ਿਕਰ ਕੀਤਾ ਹੈ ਉਸ 'ਤੇ ਫਿਰ ਬਾਦਲ ਸਾਹਿਬ ਕੀ ਬੋਲੇ ਅਤੇ ਬਾਅਦ ਦੇ ਵਿੱਚ ਕੰਗ ਸਾਹਿਬ ਨੇ ਕੀ ਕੁਛ ਕਿਹਾ ਆਓ ਸੁਣ ਲੈਂਦੇ ਹਾਂ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕੇਜਰੀਵਾਲ ਜਦੋਂ ਇਲੈਕਸ਼ਨ ਨਹੀਂ ਹੋਏ ਸੀ ਪੰਜਾਬ ਦੇ ਉਦੋਂ ਕਿਹਾ ਸੀ ਉਹਨੇ ਕਿ ਮੈਂ ਇੱਕ ਕੈਮੀਕਲ ਬਣਾਇਆ ਉਹ ਕੈਮੀਕਲ ਨਾਲ ਇੱਕਦਮ ਪਰਾਲੀ ਬਾਲਣ ਦੀ ਲੋੜ ਨਹੀਂ ਪੈਂਦੀ ਉਹ ਕਿੱਧਰ ਗਿਆ ਕੈਮੀਕਲ ਅਤੇ ਭਗਵੰਤ ਮਾਨ ਨੇ ਕਿਹਾ ਸੀ ਵੋਟਾਂ ਤੋਂ ਪਹਿਲੇ ਜਦੋਂ ਮੁੱਖ ਮੰਤਰੀ ਨਹੀਂ ਸੀ ਕਿ ਅਸੀਂ ਸੰਭਾਲਾਂਗੇ ਅਸੀਂ ਕੰਪਨਸੇਟ ਕਰਾਂਗੇ ਆ ਸਾਰੇ ਦੋਗਲੇ ਬੰਦੇ ਆ ਕਹਿੰਦੇ ਕੁਛ ਆ ਕਰਦੇ ਕੁਛ ਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਗੁਰੂ ਸਾਹਿਬ ਨੇ ਆਪ ਫਰਮਾਇਆ ਕਿ ਧਰਤੀ ਮਾਂ ਧਰਤੀ ਨੂੰ ਮਾਂ ਦਾ ਦਰਜਾ ਦਿੱਤਾ ਹੈ ਅਤੇ ਪਵਨ ਹਵਾ ਜਿਹੜੀ ਆ ਉਹ ਗੁਰੂ ਹੈ ਲੇਕਿਨ ਜਿਸ ਤਰ੍ਹਾਂ ਦੀ ਮੰਦਭਾਗੀ ਘਟਨਾ ਅੱਜ ਬਠਿੰਡਾ ਦੇ ਇੱਕ ਪਿੰਡ 'ਚ ਘਟੀ ਹੈ ਜਿੱਥੇ ਇੱਕ ਸਰਕਾਰੀ ਅਫਸਰ ਕਿਸਾਨਾਂ ਨੂੰ ਜਾਗਰੂਕ ਕਰਨ ਗਿਆ ਸੀ ਕਿ ਪਰਾਲੀ ਨੂੰ ਅੱਗ ਨਾ ਲਾਓ ਉਸ ਪਰਾਲੀ ਨੂੰ ਜਿਹਦੇ ਨਾਲ ਨਾ ਸਿਰਫ ਧਰਤੀ 'ਚ ਹਜ਼ਾਰਾਂ ਜੀਵ ਜੰਤੂਆਂ ਨੇ ਸੜ ਕੇ ਮਰ ਜਾਣਾ ਬਲਕਿ ਨਾਲ ਨਾਲ ਜਿਹੜੀ ਪੂਰੀ ਪਰਿਆਵਰਨ ਹਵਾ ਪਲਿਊਟ ਹੋ ਜਾਣੀ ਹੈ ਜਿਹਦੇ ਨਾਲ ਬਿਮਾਰੀਆਂ ਸਮਾਜ 'ਚ ਫੈਲਣੀਆਂ ਉਸ ਅਫਸਰ ਨੂੰ ਘੇਰ ਕੇ ਜਿਸ ਤਰੀਕੇ ਨਾਲ ਹਿਊਮੀਲੀਏਟ ਜਲੀਲ ਕੀਤਾ ਔਰ ਉਹਦੇ ਤੋਂ ਅੱਗ ਲਵਾਈ ਇਹ ਆਪਣੇ ਆਪ 'ਚ ਬਹੁਤ ਵੱਡਾ ਗੁਨਾਹ ਜਿਹੜਾ ਆ ਕੁਛ ਲੋਕਾਂ ਨੇ ਕੀਤਾ ਹੈ ਪੰਜਾਬ ਦਾ ਇਹ ਕਲਚਰ ਅਤੇ ਵਿਰਸਾ ਹੀ ਨਹੀਂ ਰਿਹਾ ਕਿ ਭੀੜ 'ਚ ਘੇਰ ਕੇ ਕਿਸੇ ਬੰਦੇ 'ਤੇ ਇਸ ਤਰ੍ਹਾਂ ਅੱਤਿਆਚਾਰ ਕੀਤਾ ਜਾਵੇ ਤੁਸੀਂ ਨਾ ਸਿਰਫ ਅੱਤਿਆਚਾਰ ਕੀਤਾ ਬਲਕਿ ਕਾਨੂੰਨ ਦੀ ਜਿਹੜੀ ਆ ਵਾਇਲੇਸ਼ਨ ਵੀ ਕੀਤੀ ਆ ਮੇਰੀ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਆ ਕਿ ਜਿਹੜੇ ਲੋਕ ਜਿਹੜੇ ਖੁਰੂ ਸਾਹਿਬ ਦੇ ਫਲਸਫੇ ਦੇ ਵੀ ਖਿਲਾਫ ਜਾਂਦੇ ਆ ਜਿਹੜੇ ਜ਼ਹਿਰੀਲੀ ਹਵਾ ਫੈਲਾ ਰਹੇ ਆ ਸਮਾਜ 'ਚ ਜਿਹਦੇ ਨਾਲ ਲੋਕਾਂ ਦੇ ਬੱਚਿਆਂ ਨੂੰ ਬਿਮਾਰੀਆਂ ਬਜ਼ੁਰਗਾਂ ਨੂੰ ਬਿਮਾਰੀਆਂ ਫੈਲਣ ਦਾ ਡਰ ਹੈ ਔਰ ਜਿਹੜੇ ਲੋਕ ਗੁੰਡਿਆਂ ਵਾਂਗੂ ਘੇਰ ਕੇ ਕਿਸੇ ਸਰਕਾਰੀ ਅਫਸਰ 'ਤੇ ਇਸ ਤਰੀਕੇ ਨਾਲ ਉਹਨੂੰ ਹਿਊਮੀਲੀਏਟ ਜਲੀਲ ਕਰਦੇ ਆ ਇਹਨਾਂ ਦਾ ਬਾਇਕਟ ਕਰੋ ਮਾਨ ਸਾਹਿਬ ਦੀ ਸਰਕਾਰ ਨੇ ਪਿਛਲੇ 1.5 ਸਾਲ 'ਚ ਬਹੁਤ ਕੋਸ਼ਿਸ਼ ਕੀਤੀ ਆ ਪਰਾਲੀ ਸਾੜਨ ਦੀ ਨੌਬਤ ਨਾ ਆਵੇ ਸਾਨੂੰ ਪਤਾ ਕਿਸਾਨ ਖੁਸ਼ੀ ਨਾਲ ਪਰਾਲੀ ਨਹੀਂ ਸਾੜਦਾ ਪਰ ਆਪਾਂ ਨੂੰ ਸਾਰਿਆਂ ਨੂੰ ਮਿਲ ਕੇ ਇਹਦਾ ਜਿਹੜਾ ਹੱਲ ਕੱਢਣਾ ਪੈਣਾ ਆ ਕੁਛ ਪਿਛਲੇ ਸਾਲ ਬਹੁਤ ਬਿਹਤਰ ਰਿਜ਼ਲਟ ਆਏ ਸੀ ਆਉਣ ਵਾਲੇ ਟਾਈਮ 'ਚ ਹੋਰ ਵੀ ਐਫਰਟ ਪੰਜਾਬ ਸਰਕਾਰ ਮਾਨ ਸਾਹਿਬ ਦੀ ਸਰਕਾਰ ਕਰੂਗੀ ਔਰ ਕਰ ਵੀ ਰਹੀ ਆ ਕਿ ਪਰਾਲੀ ਵੇਚ ਕੇ ਕਿਸਾਨ ਨੂੰ ਪੈਸਾ ਮਿਲੇ ਕਿਸਾਨ ਨੂੰ ਮਸ਼ੀਨਾਂ ਮਿਲਣ ਸਸਤੀਆਂ ਕਿ ਉਹ ਪਰਾਲੀ ਨੂੰ ਜ਼ਮੀਨ 'ਚ ਵਾਹ ਦੇ ਖਾਦ ਬਣਾਵੇ ਸੋ ਜਿਹੜੇ ਲੋਕ ਇਸ ਤਰੀਕੇ ਨਾਲ ਕਾਨੂੰਨ ਨੂੰ ਆਪਣੇ ਹੱਥ 'ਚ ਲੈਂਦੇ ਆ ਜਾਂ ਸਰਕਾਰੀ ਅਫਸਰਾਂ 'ਤੇ ਇਸ ਤਰੀਕੇ ਨਾਲ ਉਹਨਾਂ ਨੂੰ ਜਲੀਲ ਕਰਦੇ ਆ ਇਹਨਾਂ 'ਤੇ ਡੈਫੀਨੇਟਲੀ ਕਾਰਵਾਈ ਜਿਹੜੀ ਸਖਤ ਹੋਣੀ ਚਾਹੀਦੀ ਔਰ ਮਾਨ ਸਾਹਿਬ ਦੀ ਸਰਕਾਰ ਕਰੂ ਬਿਲਕੁਲ ਡਾਕਟਰ ਸਾਹਿਬ ਕਹਿੰਦੇ ਕਿ ਕੜੀ ਕਾਰਵਾਈ ਕੀਤੀ ਜਾਏਗੀ ਜਿਸ ਤਰੀਕੇ ਨਾਲ ਉੱਥੇ ਕਿਸਾਨਾਂ ਨੇ ਘੇਰ ਕੇ ਅਤੇ ਉਸ ਅਫਸਰ ਤੋਂ ਹੀ ਮਤਲਬ ਉਹ ਪਰਾਲੀ ਨੂੰ ਅੱਗ ਲਗਵਾਈ
ਕਿਵੇਂ ਦੇਖਦੇ ਹੋ ਜਿਹੜਾ ਸਾਰਾ ਘਟਨਾਕ੍ਰਮ ਤੇ ਖਾਸ ਕਰ ਜਿਹੜੀ ਟਿੱਪਣੀ ਬਾਦਲ ਸਾਹਿਬ ਕਰ ਰਹੇ ਨੇ ਜੀ? ਦੇਖੋ ਬਾਦਲ ਸਾਹਿਬ ਦੀ ਜਿਹੜੀ ਟਿੱਪਣੀ ਹੈ ਉਹ ਤਾਂ ਇੱਕ ਪੋਲੀਟੀਕਲ ਤੇ ਮਿਮਿਕਰੀ ਵਾਲੀ ਗੱਲ ਹੈ, ਮਤਲਬ ਕਿ ਉਹਦੇ 'ਚ ਤਾਂ ਮੈਂ ਬਹੁਤਾ ਕੁਛ ਨਹੀਂ ਬੋਲਣਾ ਚਾਹੁੰਦਾ। ਉਹ ਲੋਕ ਅੰਡਰਸਟੈਂਡ ਕਰਦੇ ਨੇ ਕਿ ਸਰੀਕੇਬਾਜ਼ੀ ਦੇ ਵਿੱਚ ਇੱਕ ਦੂਸਰੇ ਦੇ ਉੱਤੇ ਦੂਸ਼ਣਬਾਜ਼ੀਆਂ ਲਾਉਣਾ ਜਿਹੜਾ ਸਰੀਕਾ ਦਾ ਕੰਮ ਹੁੰਦਾ, ਉਹ ਰਾਜਨੀਤਿਕ ਨੇਤਾਵਾਂ ਦਾ ਇਹ ਕੰਮ ਹੀ ਹੁੰਦਾ। ਤੇ ਦੂਸਰੀ ਗੱਲ ਜਿਹੜੀ ਕਾਂਗਰਸ ਸਾਹਿਬ ਨੇ ਕਹੀ ਹੈ, ਮੈਂ ਉਹਦੇ ਨਾਲ ਬਿਲਕੁਲ ਸਹਿਮਤ ਹੈ ਕਿ ਦੇਖੋ ਦੇ ਨਾਲ ਛੇੜਛਾੜ ਹੈ, ਕੁਦਰਤ ਦੇ ਛੇੜਛਾੜ ਨਾਲ ਆਪਾਂ ਦੇਖ ਰਹੇ ਹਾਂ ਕਿ ਹਰ ਤਰ੍ਹਾਂ ਦੀਆਂ ਪ੍ਰੋਬਲਮਸ ਅੱਗੇ ਆਉਂਦੀਆਂ ਨੇ। ਤੇ ਸਾਨੂੰ ਜਿਵੇਂ ਹੁਣ ਕੋਈ ਇਹ ਵੀ ਅਸੀਂ ਦੇਖ ਲਈਏ ਕਿ ਜਿਸ ਤਰ੍ਹਾਂ ਬਠਿੰਡੇ ਦੇ ਵਿੱਚ ਹੋਇਆ ਕਿ ਜਿਹੜੇ ਵਿਅਕਤੀ ਜਿਹੜੇ ਅਫਸਰ ਮੁਲਾਜ਼ਮ ਗਏ ਸੀ ਉੱਥੇ, ਉਹਨਾਂ ਦੀ ਤਾਂ ਡਿਊਟੀ ਸੀ, ਹਾਲਾਂਕਿ ਉਹ ਵੀ ਹੋ ਸਕਦਾ ਕੋਈ ਕਿਸਾਨ ਮਜ਼ਦੂਰ ਦੇ ਬੱਚੇ ਹੋਣ ਜਿਹੜੇ ਉੱਥੇ ਗਏ ਸੀਗੇ, ਪਰ ਉਹਨਾਂ ਨੂੰ ਇਸ ਤਰੀਕੇ ਨਾਲ ਘੇਰਨਾ, ਘੇਰ ਕੇ ਉਹਨਾਂ ਤੋਂ ਹੀ ਅੱਗ ਲਵਾਉਣੀ, ਇਹ ਮਤਲਬ ਮੈਂ ਸਮਝਦਾ ਕਿ ਕਾਨੂੰਨ ਨੂੰ ਹੱਥ ਦੇ ਵਿੱਚ ਲੈ ਕੇ ਸਾਡੇ ਕਿਸਾਨ ਭਰਾਵਾਂ ਨੇ ਉਹਨਾਂ ਨੂੰ ਜ਼ਰੀਲ ਵੀ ਕੀਤਾ ਹੈ ਉੱਥੇ, ਤੇ ਉਹਨਾਂ ਦੇ ਹੱਥੀਂ ਇਹੋ ਜਿਹਾ ਕੰਮ ਕਰਾ ਕੇ ਏਡੀ ਵੱਡੀ ਮਤਲਬ ਕਿ ਕਹਿ ਲਓ ਗਲਤੀ ਕੀਤੀ ਹੈ ਕਿ ਹੋ ਸਕਦਾ ਉਹਨਾਂ ਤੇ ਅੱਗੋਂ ਕਾਨੂੰਨੀ ਕਾਰਵਾਈ ਵੀ ਹੋਵੇ। ਸੋ ਇਹ ਚੀਜ਼ਾਂ ਸਾਨੂੰ ਨਹੀਂ ਚਾਹੀਦੀਆਂ। ਇਹ ਹੁਲੜਬਾਜ਼ੀਆਂ ਹੁੰਦੀਆਂ ਨੇ ਜਦੋਂ ਭੀੜ ਇਕੱਠੀ ਹੋਈ ਹੁੰਦੀ ਆ, ਆਪਾਂ ਅਬਜ਼ਰਵ ਕਰਦੇ ਹਾਂ ਕਿ ਉਦੋਂ ਕੁਛ ਕੁ ਲੋਕ ਹੁੰਦੇ ਨੇ ਦੋ ਚਾਰ ਜਿਹੜੇ ਚੌੜਬਾਜ਼ੀ ਕਰਦੇ ਨੇ, ਪਰ ਉਹ ਚੌੜਬਾਜ਼ੀ ਦਾ ਅਸਰ ਜਿਹੜਾ ਹੈ ਉਹ ਸਾਰਾ ਉਹਦਾ ਜਿਹੜਾ ਸੰਦੇਸ਼ ਹੈ ਉਹ ਸਾਰੀ ਕੌਮ ਤੇ ਸਾਰੀ ਕਮਿਊਨਿਟੀ ਤੇ ਬੜਾ ਮਾੜਾ ਪੈਂਦਾ। ਸੋ ਕਿਸਾਨ ਭਰਾਵਾਂ ਨੂੰ ਮੇਰੀ ਬੇਨਤੀ ਹੈ, ਮੈਂ ਖੁਦ ਕਿਸਾਨੀ 'ਚੋਂ ਹਾਂ ਤੇ ਮੈਂ ਬੇਨਤੀ ਕਰਦਾ ਕਿ ਦੇਖੋ ਸਰਕਾਰ ਨੇ ਜਾਂ ਗ੍ਰੀਨ ਟ੍ਰਿਬਿਊਨਲ ਨੇ ਜਿਹੜੀਆਂ ਹਦਾਇਤਾਂ ਦਿੱਤੀਆਂ ਨੇ ਉਹਦੇ ਅਨੁਸਾਰ ਸਾਨੂੰ ਇਸ ਗੱਲ ਤੇ ਧਿਆਨ ਦੇਣਾ ਚਾਹੀਦਾ। ਸਾਨੂੰ ਕੋਈ ਜਿਹੜਾ ਸੰਘਰਸ਼ ਹੈ, ਬੇਸ਼ੱਕ ਆਪਾਂ ਸੰਘਰਸ਼ ਵਿੱਢ ਲਈਏ, ਆਪਾਂ ਵੱਡੇ ਵੱਡੇ ਸੰਘਰਸ਼ ਕੀਤੇ ਨੇ ਔਰ ਸਰਕਾਰਾਂ ਝੁਕਾਈਆਂ ਨੇ, ਤੇ ਸਾਨੂੰ ਇਹਦੇ ਤੇ ਸੰਘਰਸ਼ ਦੀ ਲੋੜ ਹੈ, ਸੰਘਰਸ਼ ਕੀਤਾ ਜਾਣਾ ਚਾਹੀਦਾ। ਪਰ ਲੇਕਿਨ ਇਹ ਤਰੀਕਾ ਗਲਤ ਹੈ ਕਿ ਅਸੀਂ ਜਿਹੜਾ ਮੌਕੇ ਤੇ ਕੋਈ ਅਫਸਰ ਆਇਆ ਹੈਗਾ ਉਹਨੂੰ ਅਸੀਂ ਜ਼ਲੀਲ ਕਰਕੇ ਉਹਦੇ ਹੱਥੀਂ ਇਹੋ ਜਿਹਾ ਕੰਮ ਕਰਾਈਏ ਜਿਹੜਾ ਕਿ ਕਾਨੂੰਨ ਦੀ ਉਲੰਘਣਾ ਹੈ, ਔਰ ਜਿਹੜੇ ਉਹ ਰੋਕਣ ਲਈ ਆਇਆ ਉਸੇ ਤੋਂ ਹੀ ਕਰਾ ਦਈਏ ਉਹ ਕੰਮ, ਤਾਂ ਮੈਂ ਸਮਝਦਾ ਕਿ ਉਹਦੀ ਬਹੁਤ ਵੱਡੀ ਤੁਹੀਨ ਔਰ ਹਿਊਮੀਲੇਸ਼ਨ ਉਸ ਅਫਸਰ ਨੂੰ ਕਿੰਨੀ ਸਾਹਮਣਾ ਕਰਨਾ ਪਈ ਹੋ ਗਿਆ ਹੈ। ਤਾਂ ਉਹ ਆਪਣੇ ਹੀ ਨੇ, ਕੋਈ ਬੇਗਾਨੇ ਤਾਂ ਹੈ ਨਹੀਂ, ਪਰ ਉਹ ਆਪਣੀ ਡਿਊਟੀ ਨਿਭਾਉਣ ਆਏ ਸੀਗੇ। ਸੋ ਮੈਂ ਇਸ ਗੱਲ ਨਾਲ ਇੱਥੇ ਕਹਾਂਗਾ ਕਿ ਇਹ ਜੇ ਸਖ਼ਤ ਤੋਂ ਸਖ਼ਤ ਕਾਰਵਾਈ ਹੋਣੀ ਚਾਹੀਦੀ ਹੈ ਬਿਲਕੁਲ, ਔਰ ਤਾਂ ਜੋ ਇਹੋ ਜਿਹੀ ਚੌੜਬਾਜ਼ੀ ਅੱਗੇ ਕਿਤੇ ਨਾ ਹੋਵੇ। ਸਰਕਾਰ ਨੂੰ ਇਹਦੇ ਤੇ ਪੂਰਾ ਸਟ੍ਰਿਕਟ ਐਕਸ਼ਨ ਲੈਣਾ ਚਾਹੀਦਾ। ਉਹਨਾਂ ਜਿਹੜੇ ਅਫਸਰ ਜਿਹੜੇ ਗਏ ਮੁਲਾਜ਼ਮ ਗਏ ਸੀ ਉੱਥੇ, ਉਹਨਾਂ ਨੂੰ ਵੀ ਵਿਚਾਰਿਆਂ ਨੂੰ ਮਤਲਬ ਇਨਸਾਫ਼ ਮਿਲਣਾ ਚਾਹੀਦਾ। ਬਿਲਕੁਲ, ਨਾਲੇ ਡਾਕਟਰ ਸਾਹਿਬ ਪਿਛਲੀ ਵਾਰ ਵੀ ਐਂ ਹੋਇਆ ਸੀ, ਤੁਹਾਨੂੰ ਯਾਦ ਹੋਣਾ ਕਿ ਸ਼ਾਇਦ ਮੈਂ ਅਗਰ ਗਲਤ ਨਹੀਂ ਹਾਂ, ਸ਼ਾਇਦ ਬਰਨਾਲੇ ਦੇ ਨੇੜੇ ਹੋਇਆ ਸੀ ਕਿ ਕਿਸ ਤਰੀਕੇ ਨਾਲ ਉਹ ਫਾਇਰ ਬ੍ਰਿਗੇਡ ਜਾਂਦੀ ਹੈ ਵੀ ਪਰਾਲੀ ਦੀ ਅੱਗ ਲੱਗੀ ਹੁੰਦੀ ਹੈ ਬੁਝਾਉਣ ਜਾਂਦੀ ਹੈ, ਪਰ ਉਹ ਫਾਇਰ ਬ੍ਰਿਗੇਡ 'ਤੇ ਹੀ ਕਬਜ਼ਾ ਕਰ ਲਿੱਤਾ ਜਾਂਦਾ, ਉਹ ਕਿਸਾਨ ਉਹਦੇ ਤੋਂ ਫਾਇਰ ਬ੍ਰਿਗੇਡ ਲਿਜਾ ਕੇ ਉਹ ਲੈ ਜਾਂਦੇ ਨੇ। ਤਾਂ ਇਹ ਪਹਿਲੀ ਵਾਰ ਨਹੀਂ ਹੋਇਆ, ਸਗੋਂ ਲਗਾਤਾਰ ਦੂਜੀ ਵਾਰ ਮਤਲਬ ਇਸੇ ਤਰੀਕੇ ਨਾਲ ਹੀ ਜਿਹੜੀ ਘਟਨਾ ਹੋਣੀ। ਵਾਕਈ ਇਸ ਤਰੀਕੇ ਨਾਲ ਜਿਹੜਾ ਸਰਕਾਰੀ ਮੁਲਾਜ਼ਮ ਨੇ, ਇਹ ਗੱਲ ਬਿਲਕੁਲ ਡਾਕਟਰ ਸਾਹਿਬ ਤੁਹਾਡੀ ਵਾਜਬ ਹੈ ਕਿ ਉਹ ਵੀ ਕਿਸਾਨ ਦੇ ਕੋਈ ਪੁੱਤ ਹੋਣਗੇ, ਹੋ ਸਕਦਾ ਕਿ ਉਹ, ਪਰ ਅਗਰ ਜਿਹੜਾ ਸਰਕਾਰੀ ਮੁਲਾਜ਼ਮ ਹੈ ਉਹਨੇ ਤਾਂ ਹੁਕਮ ਦੀ ਤਾਮੀਲ ਕਰਨੀ ਹੈ, ਉਹਨੇ ਉਹ ਆਪਦੇ ਕੰਮ ਵਾਸਤੇ ਉੱਥੇ ਗਿਆ। ਤਾਂ ਇਹ ਮੈਨੂੰ ਲੱਗਦਾ ਕਿ ਇੱਥੇ ਬਿਲਕੁਲ ਗਲਤ ਸਹੀ ਹੈ ਕਿ ਕਿਸਾਨਾਂ ਨੂੰ ਕਾਨੂੰਨ ਆਪਦੇ ਹੱਥ 'ਚ ਨਹੀਂ ਲੈਣਾ ਚਾਹੀਦਾ। ਪਰ ਕੀ ਲੱਗਦਾ ਕਿ ਹੁਣ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਮਾਨ ਸਾਹਿਬ ਕਿੱਥੇ ਖੜ੍ਹੇ ਨੇ? ਜਿਸ ਤਰੀਕੇ ਨਾਲ ਪਿਛਲੀ ਵਾਰ ਤਾਂ ਸਗੋਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਮੁਆਵਜ਼ਾ ਵੀ ਦੇਵਾਂਗੇ, ਤੁਸੀਂ ਵੀ ਨਾ ਸਾੜੋ ਵਿੱਚੇ ਹੀ ਵਾਧੋ, ਪਰ ਹਾਲੇ ਤੱਕ ਤਾਂ ਇਹੋ ਜਿਹਾ ਕੁਛ ਵੀ ਨਹੀਂ ਹੁਣ ਹੋ ਰਿਹਾ, ਕਿਉਂਕਿ ਐਤਕੀ ਵੀ ਕਿਸਾਨ ਉਹੀ ਕਹਿੰਦੇ ਸਾਨੂੰ ਕੁਛ ਤਾਂ ਹੱਲ ਤਾਂ ਦੱਸੋ। ਇਹ ਤਾਂ ਮੰਨਣਾ ਪਏਗਾ ਨਾ ਡਾਕਟਰ ਸਾਹਿਬ, ਆਪਾਂ ਦੋਨੋਂ ਧੜਾਂ ਨੂੰ ਦੇਖੀਏ। ਮੰਨ ਲਿਆ ਵੀ ਸਰਕਾਰੀ ਮੁਲਾਜ਼ਮ ਨੇ, ਅਗਰ ਉਹਨੇ ਹੁਕਮ ਦੀ ਤਾਮੀਲ ਕਰਨੀ ਹੈ ਬਿਲਕੁਲ ਵਾਜਬ ਹੈ, ਜੇ ਕਿਸਾਨਾਂ ਵਾਲੇ ਪੱਖ 'ਚ ਆਉਂਦੇ ਹਾਂ ਤਾਂ ਉਹ ਕਹਿੰਦੇ ਸਾਨੂੰ ਦੱਸੋ ਅਸੀਂ ਕਰੀਏ ਕੀ, ਜਾਂ ਤਾਂ ਸਾਨੂੰ ਹੱਲ ਦਿਓ ਇਹ ਵੀ ਸਾਡਾ ਹੱਲ ਕੀ ਹੈ। ਕਿਉਂਕਿ ਅੱਜ ਦੀ ਡੇਟ ਹਰੇਕ ਪਾਸੋਂ ਇੱਕੋ ਹੀ ਬੰਦਾ ਪੀੜਿਆ ਜਾ ਰਿਹਾ, ਉਹ ਕਿਸਾਨ ਜੀ। ਬਿਲਕੁਲ ਬਿਲਕੁਲ, ਤੁਹਾਡਾ ਜਿਹੜਾ ਸਵਾਲ ਹੈ ਉਹ ਬੜਾ ਵਾਜਬ ਹੈ। ਦੇਖੋ ਇੱਕ ਗੱਲ ਤਾਂ ਕਲੀਅਰ ਹੈ ਕਿ ਇੱਕ ਮੁੱਦਾ ਤਾਂ ਹੈ ਔਰ ਇਹਦਾ ਹੱਲ ਕੀ ਨਹੀਂ ਕੱਢਣਾ, ਸਰਕਾਰ ਨੇ ਕੱਢਣਾ। ਹੁਣ ਕੇਂਦਰ ਸਰਕਾਰ ਉੱਧਰ ਗਡਕਰੀ ਸਾਹਿਬ ਨੇ ਉੱਧਰ ਗ੍ਰੀਨ ਉਜਾਲਾ ਕੌਨਕਲੇਵ ਹੋਈ ਸੀ ਜਿਹੜੀ, ਉੱਥੇ ਉਹਨਾਂ ਨੇ ਕੌਨਫੈਡਰੇਸ਼ਨ ਆਫ ਰਿਨਿਊਅਲ ਆਫ ਐਨਰਜੀ ਦੇ ਉੱਤੇ ਬੋਲਦੇ ਹੋਏ ਉੱਥੇ ਸਾਫ਼ ਕਿਹਾ ਸੀਗਾ ਕਿ ਅਸੀਂ ਇਸ ਪਰਾਲੀ ਤੋਂ ਐਥਨੋਲ ਬਣਾ ਕੇ ਜਹਾਜ਼ਾਂ 'ਚ ਉੱਡਣ ਵਾਲਾ ਜਿਹੜਾ ਤੇਲ ਹੈ, ਜਹਾਜ਼ਾਂ ਦੇ ਵਿੱਚ ਪੈਂਦਾ ਤੇਲ ਹੈ, ਉਹ ਪੈਦਾ ਕਰ ਰਹੇ ਹਾਂ। ਜੇ ਤੁਸੀਂ ਕਰ ਰਹੇ ਹੋ ਤਾਂ ਫਿਰ ਇਹਨਾਂ ਸਰਕਾਰਾਂ ਨੂੰ ਵੀ ਤਾਂ ਇਸ ਬਾਰੇ ਜਾਣਕਾਰੀ ਦਿਓ। ਜਿਹੜੀਆਂ ਸਾਡੀਆਂ ਸਰਕਾਰਾਂ ਇੱਥੇ ਲੋਕਾਂ ਦੇ ਉੱਤੇ ਪਰਚੇ ਦੇ ਰਹੀਆਂ ਨੇ, ਤੇ ਉਹਨਾਂ ਨੂੰ ਸਰਕਾਰਾਂ ਨੂੰ ਚਾਹੀਦਾ ਕਿ ਉੱਥੋਂ ਅਗਰ ਕੋਈ ਇਹੋ ਜਿਹੀ ਗੱਲ ਸੈਂਟਰ ਸਰਕਾਰ ਇਸ ਬਾਰੇ ਕੋਈ ਸੁਹਿਰਦ ਕਦਮ ਉਠਾ ਰਹੀ ਹੈ ਤਾਂ ਅਸੀਂ ਉਹਨੂੰ ਅਡੋਪਟ ਕਰੀਏ ਔਰ ਸਾਡੇ ਕਿਸਾਨਾਂ ਨੂੰ ਰਾਹਤ ਮਿਲੇ। ਸਗਾਂ ਤੇ ਤੁਸੀਂ ਕਹਿ ਰਹੇ ਆ, ਕੇਂਦਰ ਦਾ ਵਜ਼ੀਰ ਕਹਿ ਰਿਹਾ ਕਿ ਜੀ ਸਰਕਾਰ ਜਿਹੜੀ ਹੈ ਉਹ ਇਸ ਤਰ੍ਹਾਂ ਦਾ ਮਾਹੌਲ ਪੈਦਾ ਕਰ ਦੇਗੀ ਕਿ ਕਿਸਾਨ ਆਪਣੀ ਪਰਾਲੀ ਵੇਚਿਆ ਕਰੇਗਾ,
ਇਹ ਤਾਂ ਬਹੁਤ ਵਧੀਆ ਗੱਲ ਹੈ, ਪਰ ਲੇਕਿਨ ਉਹਨੂੰ ਇੰਪਲੀਮੈਂਟ ਕੌਣ ਕਰੂਗਾ? ਇੰਪਲੀਮੈਂਟ ਸਟੇਟ ਗਵਰਨਮੈਂਟ ਨੇ ਕਰਨਾ, ਤਾਂ ਸਟੇਟ ਗਵਰਨਮੈਂਟ ਨੂੰ ਇਹਦੇ ਤੇ ਸੁਹਿਰਦਤਾ ਦੇ ਨਾਲ ਵਿਚਾਰ ਕਰਨਾ ਚਾਹੀਦਾ ਹੈ। ਇਹਦੇ ਤੇ ਬਕਾਇਦਾ ਕਿਸਾਨ ਜਥੇਬੰਦੀਆਂ ਨੂੰ ਨਾਲ ਲੈ ਕੇ, ਮਤਲਬ ਉਹਨਾਂ ਦੇ ਪ੍ਰੋਪਰ ਗ੍ਰੀਵੈਂਸ ਹੈ ਉਹਨੂੰ ਰੀਡਰੈਸ ਕਰਨਾ ਚਾਹੀਦਾ ਔਰ ਇਹਦਾ ਹੱਲ ਕੱਢਣਾ ਚਾਹੀਦਾ। ਇਹਦਾ ਹੱਲ ਵੀ ਦੇਖੋ ਸਰਕਾਰਾਂ ਨੇ ਕੱਢਣਾ, ਇਹ ਸਾਡੇ ਕਿਸਾਨ ਭਰਾਵਾਂ ਕੋਲ ਇਹਦਾ ਕੋਈ ਹੱਲ ਨਹੀਂ ਹੈ। ਉਹ ਤਾਂ ਮਜਬੂਰ ਨੇ, ਮਜਬੂਰ ਬੰਦਾ ਜਿਹੜਾ ਹੈ ਉਹ ਕੁਛ ਨਾ ਕੁਛ ਤਾਂ ਕਰੇਗੀ, ਉਹਨੇ ਅਗਲੀ ਫਸਲ ਲੈਣੀ ਹੈ, ਠੀਕ ਹੈ ਨਾ, ਉਹਨੇ ਠੇਕਾ ਦੇਣਾ ਹੈ, ਉਹ ਕਰਜ਼ੇ 'ਚ ਫਸਿਆ ਹੋਇਆ, ਉਹ ਕਿੱਧਰ ਨੂੰ ਜਾਊਗਾ? ਉਹਨੇ ਆਪਣੇ ਬੱਚੇ ਪਾਲਣੇ ਆ ਤੇ ਉਹ ਜੀਣ ਦੀ ਖਾਤਰ ਉਹਨੂੰ ਮਜਬੂਰੀ ਨੂੰ ਸਾਰਾ ਕੁਛ ਕਰਨਾ ਪੈ ਰਿਹਾ। ਪਹਿਲਾਂ ਤਾਂ ਸਾਨੂੰ ਦੇਖੋ, ਮੈਂ ਇਹ ਨਹੀਂ ਕਹਿ ਰਿਹਾ ਕਿ ਮਤਲਬ ਕਿ ਸਾਨੂੰ ਸਿਰਫ ਉਹਨਾਂ ਦੇ ਹੱਕ ਦੀ ਗੱਲ ਕਰ ਰਹੇ, ਅਸੀਂ ਕਹਿੰਦੇ ਹਾਂ ਵੀ ਆਪਾਂ ਕਾਨੂੰਨ ਨੂੰ ਹੱਥ 'ਚ ਨਾ ਲਈਏ, ਪਰ ਸਰਕਾਰਾਂ ਨੂੰ ਸੁਹਿਰਦਤਾ ਦੇ ਨਾਲ ਕਿਸਾਨਾਂ ਦੇ ਨਾਲ ਖੜਨਾ ਚਾਹੀਦਾ। ਮਾਨ ਸਰਕਾਰ ਨੂੰ ਇਹ ਦੇਖੋ, ਮਾਨ ਸਾਹਿਬ ਖੁਦ ਵੀ ਤਾਂ ਕਿਸਾਨੀ 'ਚੋਂ ਨੇ, ਮਾਨ ਸਾਹਿਬ ਨੂੰ ਸਾਰੀ ਗੱਲ ਪਤਾ ਹੈ ਕਿ ਫਸਲੇ ਜਿਹੜੇ ਨੇ ਐਨੁਅਲੀ ਸਾਲ 'ਚ ਦੋ ਵਾਰੀ ਸਾਡੇ ਤੇ ਪ੍ਰੋਬਲਮ ਆਉਂਦੀਆਂ ਨੇ ਤੇ ਸਾਨੂੰ ਇਹਦਾ ਸੋਲਿਊਸ਼ਨ ਕੱਢ ਲੈਣਾ ਚਾਹੀਦਾ। ਹੁਣ ਤਾਂ ਚਲੋ 2 ਸਾਲ ਹੋ ਗਏ ਸਰਕਾਰ ਨੂੰ, ਹੁਣ ਸਾਨੂੰ ਕੋਈ ਨਾ ਕੋਈ ਇਹਦਾ ਪ੍ਰੋਪਰ ਜਿਹੜਾ ਹੈਗਾ ਸੋਲਿਊਸ਼ਨ ਦੇ ਦੇਣਾ ਚਾਹੀਦਾ ਸੀ ਕਿਸਾਨਾਂ ਨੂੰ। ਬਿਲਕੁਲ ਡਾਕਟਰ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਜਦੋਂ ਸੱਤਾ ਦੇ ਵਿੱਚ ਨਹੀਂ ਹੁੰਦੇ, ਯਾਨੀ ਕਿ ਜਦੋਂ ਅਸੀਂ ਵਿਰੋਧੀ ਧਿਰ 'ਚ ਹੁੰਦੇ ਹਾਂ, ਉਦੋਂ ਵਾਅਦੇ ਲੰਬੇ ਲੰਬੇ ਇਹੋ ਜਿਹੀਆਂ ਚੀਜ਼ਾਂ ਆਪਾਂ ਕਰ ਜਾਂਦੇ ਹਾਂ ਕਿ ਜਿਹੜੇ ਕੰਨਾਂ ਨੂੰ ਬਹੁਤ ਸੋਹਣੇ ਲੱਗਦੇ ਨੇ, ਪਰ ਗਰਾਊਂਡ ਰਿਐਲਿਟੀ ਕੁਛ ਹੋਰ ਹੈ। ਇਸ ਦੇ ਵਿੱਚ ਸਾਰੀਆਂ ਸਰਕਾਰਾਂ ਵਾਲੇ ਨਾ, ਮੈਂ ਜੇ ਅੱਜ ਬਾਦਲ ਸਾਹਿਬ ਬੋਲੇ ਨੇ ਤਾਂ ਬਾਦਲ ਸਾਹਿਬ ਤੇ ਬੜੇ ਇਹੋ ਜਿਹੇ ਵਾਅਦੇ ਨੇ ਜੋ ਬਾਦਲ ਸਾਹਿਬ ਨੇ ਕੀਤੇ ਸੀ, ਜਿਵੇਂ ਪਾਣੀ ਵਾਲੀਆਂ ਬੱਸਾਂ ਉਹ ਬਾਦਲ ਸਾਹਿਬ ਦੀਆਂ ਸੀਗੀਆਂ। ਤਾਂ ਮਤਲਬ ਉਹ ਇਹੋ ਜਿਹੀਆਂ ਚੀਜ਼ਾਂ ਬੋਲ ਜਾਂਦੇ ਨੇ ਕਈ ਵਾਰ ਫਲੋ ਦੇ ਵਿੱਚ, ਸ਼ਾਇਦ ਕਿਤੇ ਨਾ ਕਿਤੇ ਆਖਿਰਕਾਰ ਭੁਗਤਣਾ ਪੰਜਾਬ ਨੂੰ ਪੈਂਦਾ। ਜੀ ਬਿਲਕੁਲ, ਤੁਹਾਡੀ ਗੱਲ ਠੀਕ ਹੈ। ਹੁਣ ਇੱਥੇ ਅਗਰ ਹਾਸੇ ਵਾਲੀ ਗੱਲ ਕਰੀਏ ਕਿ ਬਾਦਲ ਸਾਹਿਬ ਜਿਹੜੇ ਹਾਸੇ ਨੇ ਬਿਆਨ ਦੇ ਜਾਂਦੇ ਨੇ ਕਿ ਜਿਵੇਂ ਉਹਨਾਂ ਨੇ ਪਾਣੀ ਦੀ ਬੱਸਾਂ ਦੀ ਗੱਲ ਕੀਤੀ, ਪਰ ਉਹਨਾਂ ਦੀ ਇੱਕ ਸਿਫਤ ਵਿਆਹ ਜ਼ਰੂਰ ਕਰੂੰਗਾ ਕਿ ਉਹ ਆਪਣੇ ਕਹੇ ਹੋਏ ਬੋਲਾਂ ਨੂੰ ਪਗਾ ਵੀ ਦਿੰਦਾ, ਭਾਵੇਂ ਉਹਨਾਂ ਨੇ ਘੜੁੱਕਾ ਹੀ ਬਣਾ ਤਾ ਸੀ ਪਾਣੀ ਵਾਲਾ। ਤੇ ਕਹਿਣ ਤੋਂ ਭਾਵ ਇਹ ਹੈ ਕਿ ਠੀਕ ਹੈ, ਇਹ ਤਾਂ ਪੋਲੀਟੀਕਲ ਮਿਮਿਕਰੀਜ਼ ਨੇ ਇਹਨਾਂ ਦੀਆਂ, ਪੋਲੀਟੀਕਲ ਗੱਲਾਂ ਨੇ, ਪਰ ਅਸਲੀਅਤ ਜਿਹੜੀ ਹੈ ਉਹ ਸਾਡਾ ਜਿਹੜਾ ਅੰਨਦਾਤਾ, ਅੰਨਦਾਤਾ ਵਿਚਾਰਾ ਕੀ ਕਰੇ? ਅੰਨਦਾਤੇ ਦੀ ਸਾਨੂੰ ਦਿਲੋਂ ਸੁਣਨੀ ਚਾਹੀਦੀ ਹੈ। ਸਾਨੂੰ ਰਾਜਨੀਤਿਕ ਤੌਰ ਤੇ ਕਿਸਾਨਾਂ ਦੇ ਨਾਲ ਕੋਈ ਵੀ ਐਸੀ ਰਾਜਨੀਤਿਕ ਗੱਲ ਨਹੀਂ ਕਰਨੀ ਚਾਹੀਦੀ, ਰਾਜਨੀਤਿਕ ਖੇਡਣੀ ਨਹੀਂ ਚਾਹੀਦੀ ਸਾਨੂੰ ਉਹਨਾਂ ਦਾ। ਦੇਖੋ, ਇਹ ਇਕੱਲਾ ਕਿਸਾਨਾਂ ਦਾ ਮਸਲਾ ਨਹੀਂ ਹੈਗਾ, ਤੁਸੀਂ ਇਹ ਦੇਖੋ ਇਸ ਦੇ ਨਾਲ ਅੱਗੋਂ ਕਿੰਨੇ ਸਫਰਰਸ ਨੇ, ਅਰਬਨ ਸਿਟੀਜ਼ ਦੇ ਵਿੱਚ ਕੌਣ ਕੌਣ ਸਫਰ ਕਰ ਰਿਹਾ, ਸਾਡੇ ਬਜ਼ੁਰਗ ਜਿਹਨਾਂ ਨੂੰ ਰੈਸਪੀਰੇਟਰੀ ਪ੍ਰੋਬਲਮਸ ਨੇ, ਲੰਗ ਡਿਜ਼ੀਜ਼ ਨੇ। ਮੈਂ ਬਤੌਰ ਡਾਕਟਰ ਤੁਹਾਨੂੰ ਦੱਸਦਾ ਕਿ ਸਾਡੇ ਕੋਲ ਇਹਨਾਂ ਦਿਨਾਂ ਦੇ ਵਿੱਚ ਭਰਮਾਰ ਹੋ ਜਾਂਦੀ ਹੈ ਮਰੀਜ਼ਾਂ ਦੀ, ਜਿੱਥੇ ਅਸਥਮਾ ਦੇ ਲੋਕ ਨੇ, ਅਲਰਜਿਕ ਰਿਨਾਈਟਿਸ ਨੇ ਲੋਕਾਂ ਨੂੰ, ਹਾਰਟ ਦੇ ਪੇਸ਼ੈਂਟ ਵੱਧ ਜਾਂਦੇ ਨੇ, ਔਰ ਇਹ ਬੱਚਿਆਂ ਦੇ ਵਿੱਚ ਕਹਿ ਲਓ, ਔਰ ਬਜ਼ੁਰਗਾਂ ਦੇ ਵਿੱਚ, ਉਹਨਾਂ ਨੂੰ ਤਾਂ ਰਾਤਾਂ ਨੂੰ ਨੀਂਦਾਂ ਨਹੀਂ ਆਉਂਦੀਆਂ ਵਿਚਾਰਿਆਂ ਨੂੰ, ਸਫੋਕੇਸ਼ਨ ਹੋ ਜਾਂਦੀ ਹੈ, ਕਈਆਂ ਨੂੰ ਤਾਂ ਕਮਰਿਆਂ ਦੇ ਵਿੱਚ ਬੰਦ ਹੀ ਰੱਖਣਾ ਪੈ ਜਾਂਦਾ ਹੈਗਾ। ਸੋ ਫਲਿਊ ਵਰਗੀਆਂ ਬਿਮਾਰੀਆਂ, ਆਸਥਮੇ ਵਰਗੇ, ਹੇਕੁਰਾਈਜ਼ਾ ਤਾਂ ਪੱਕਾ ਹੀ, ਮਤਲਬ ਪਰਮਾਨੈਂਟਲੀ ਨਾਂ ਵੀ ਦਿੱਤਾ ਬਿਮਾਰੀ ਨੂੰ ਕਿ ਹੇਕੁਰਾਈਜ਼ਾ ਵਾ, ਮਤਲਬ ਇਹਨੇ ਜਦੋਂ ਧੂੰਆਂ ਆਉਣਾ, ਹੇ ਜਦੋਂ ਪਰਾਲੀ ਸੜਨੀ ਆ ਤਾਂ ਇਹਨੇ ਉਹਦੇ ਨਾਲ ਆਉਣਾ ਹੀ ਆਉਣਾ ਹੈਗਾ। ਸੋ ਇਹ ਦੇਖੋ, ਇਹ ਜਿਹੜੀਆਂ ਚੀਜ਼ਾਂ ਨੇ ਹੈਲਥ ਹੈਜ਼ਰਡਸ ਨੇ, ਇਹ ਹੈਲਥ ਹੈਜ਼ਰਡਸ ਵੀ ਤਾਂ ਅਸੀਂ ਪੈਦਾ ਕਰ ਰਹੇ ਹਾਂ, ਔਰ ਜੇ ਤੁਸੀਂ ਕਿਸਾਨ ਨੂੰ ਕੋਈ ਸੋਲਿਊਸ਼ਨ ਦਿਓਗੇ ਤਾਂ ਤੁਹਾਨੂੰ ਇਹ ਬਿਮਾਰੀਆਂ ਤੋਂ ਵੀ ਰਾਹਤ ਮਿਲੇਗੀ, ਤੁਹਾਡੀ ਹੈਲਥ ਵੀ ਡਿਵੈਲਪ ਕਰੇਗੀ, ਔਰ ਤੁਹਾਡਾ ਸਾਰਾ ਕੁਛ ਹੀ ਜਿਹੜਾ ਹੈਗਾ ਉਸ ਨੂੰ ਰਾਹਤ ਮਿਲੇਗੀ ਔਰ ਵਧੀਆ ਪ੍ਰਫੁੱਲਿਤ ਹੋਏਗਾ। ਇਹ ਸਰਕਾਰ ਨੂੰ ਇਹਦੇ ਉੱਤੇ ਬਹੁਤ ਡੂੰਘਾਈ ਔਰ ਬਹੁਤ ਬਰੀਕੀ ਦੇ ਨਾਲ ਕੰਮ ਕਰਨ ਦੀ ਲੋੜ ਹੈ। ਸੋ ਗ੍ਰੀਨ ਟ੍ਰਿਬਿਊਨਲ ਦੀ ਹਦਾਇਤਾਂ ਨੂੰ ਬੇਸ਼ੱਕ ਅਸੀਂ ਮੰਨਦੇ ਹਾਂ, ਪਰ ਲੇਕਿਨ ਉਹਨਾਂ ਨੂੰ ਇੰਪਲੀਮੈਂਟ ਕਿਸ ਤਰੀਕੇ ਨਾਲ ਕਰਨਾ, ਉਹਦੇ ਲਈ ਸੋਲਿਊਸ਼ਨਸ ਤਾਂ ਸਾਨੂੰ ਖੁਦ ਹੀ ਕੱਢਣੇ ਪੈਣਗੇ, ਕਿਉਂਕਿ ਹਰ ਸਟੇਟ ਦੀ ਜੀਓਗ੍ਰਾਫੀ ਅਲੱਗ ਹੈ, ਹਰ ਸਟੇਟ ਦੇ ਜਿਹੜੇ ਸਰੋਤ ਨੇ ਉਹ ਅਲੱਗ ਅਲੱਗ ਨੇ, ਔਰ ਜਿਹੜੇ ਮਤਲਬ ਕਿ ਉੱਥੋਂ ਦੀ ਕਹਿ ਸਕਦੇ ਹੋ ਵੀ ਪੋਲਿਊਸ਼ਨ ਦੇ ਜਿਹੜੇ ਪੋਲਿਊਸ਼ਨ ਕਰਨ ਵਾਲੀਆਂ ਜਿਹੜੀਆਂ ਚੀਜ਼ਾਂ ਨੇ ਉਹ ਅਲੱਗ ਅਲੱਗ ਨੇ। ਹੁਣ ਜਿਵੇਂ ਸ਼ਹਿਰਾਂ ਦੇ ਵਿੱਚ 40% ਪੋਲਿਊਸ਼ਨ ਤਾਂ ਉੱਥੇ ਸਿਰਫ ਪੈਟਰੋਲ ਤੇ ਡੀਜ਼ਲ ਦੇ ਨਾਲ ਹੀ ਹੋ ਰਿਹਾ ਹੈਗਾ, ਔਰ ਸਾਨੂੰ ਮਤਲਬ ਕਿ ਇਹ ਚੀਜ਼ ਦੇਖਣੀ ਚਾਹੀਦੀ ਹੈ ਕਿ ਅੱਜ ਸਾਡੇ ਪੰਜਾਬ ਦੇ ਵਿੱਚ ਵੀ ਵਹੀਕਲਸ ਤਾਂ ਸਾਡੇ ਵੀ ਬਹੁਤ ਨੇ ਇੱਥੇ, ਪਰ ਲੇਕਿਨ ਇੱਥੇ ਮੇਨ ਇਸ਼ੂ ਪਰਾਲੀ ਦਾ ਬਣਾਇਆ ਜਾਂਦਾ ਹੈਗਾ, ਤੇ ਫੈਕਟਰੀਆਂ ਪਰਾਲੀ, ਗੱਡੀਆਂ ਦਾ ਧੂੰਆਂ, ਇਹ ਸਾਰੀ ਚੀਜ਼ ਨੂੰ ਕੰਕਰੀਟਲੀ ਕਲੈਕਟਿਵਲੀ ਸਾਨੂੰ ਸਟੱਡੀ ਕਰਕੇ ਦਿੱਤੇ ਸੋਲਿਊਸ਼ਨ ਕੱਢਣ ਦੀ ਲੋੜ ਹੈ ਤਾਂ ਕਿ ਪੋਲਿਊਸ਼ਨ ਕੰਟਰੋਲ ਕੀਤਾ ਜਾ ਸਕੇ। ਹਾਲਾਂਕਿ ਡਾਕਟਰ ਸਾਹਿਬ, ਅੱਜ ਦਿੱਲੀ ਹਰਿਆਣਾ ਦਿੱਲੀ ਹਾਈਕੋਰਟ ਨੇ ਤਾਂ ਸਾਫ਼ ਹੀ ਕਹਿ ਦਿੱਤਾ, ਕਹਿੰਦੇ ਕਿ ਵਨ ਵਿਭਾਗ ਨੂੰ ਉਹਨਾਂ ਨੇ ਜ਼ਿੰਮੇਦਾਰ ਠਹਿਰਾਇਆ। ਉਹ ਕਹਿੰਦੇ ਕਿ ਜਿਹੜੇ ਦਰਖਤ ਤੁਸੀਂ ਵੱਡੇ ਨੇ ਇਸ ਦੇ ਜ਼ਿੰਮੇਵਾਰ ਤੁਸੀਂ ਵੀ ਉਵੇਂ ਹੀ ਹੋ, ਕਿ ਦਿੱਲੀ ਵਾਲੇ ਪਾਸੇ ਤੁਸੀਂ ਦੇਖੋ ਵੀ ਕਿੰਨੀ ਉਹਨਾਂ ਨੇ ਦਰਖਤ ਵੱਢ ਦਿੱਤੇ, ਅਤੇ ਕਿਉਂ ਨਹੀਂ ਇਸ ਪਾਸੇ ਜਿਸਦਾ ਤੁਸੀਂ ਕਿਹਾ ਵੀ ਇੱਕ ਕੀ ਇਹ ਮਿੱਥ ਤਾਂ ਨਹੀਂ ਕਿ ਹਾਂ ਜਦੋਂ ਇਹੋ ਜਿਹਾ ਮੌਸਮ ਆਉਂਦਾ ਕਿ ਆਪਾਂ ਬਾਕੀ ਸੂਬਿਆਂ ਦੇ ਗੱਲ ਸਿੱਟ ਦਈਏ ਅਤੇ ਤਾਂ ਕਿ ਸਾਨੂੰ ਕੋਈ ਸਵਾਲ ਨਾ ਪੁੱਛੇ? ਬਿਲਕੁਲ ਜੀ, ਇਹ ਤਾਂ ਹੈ ਹੀ ਮਿੱਥ ਹੈ। ਮੈਂ ਤਾਂ ਛੋਟੀ ਜਿਹੀ ਐਗਜ਼ਾਮਪਲ ਦਿੱਤੀ ਹੈ ਪਹਿਲਾਂ ਵੀ ਸਾਡੇ ਘਰੇ ਜੇ ਅੱਗ ਲੱਗੂਗੀ ਤਾਂ ਧੂੰਆਂ ਪਹਿਲਾਂ ਸਾਡੇ ਘਰੇ ਹੋਊਗਾ ਨਾ, ਤੇ ਸਾਡੇ ਘਰੇ ਪਹਿਲਾਂ ਧੂੰਆਂ ਹੋਊਗਾ ਫਿਰ ਹੀ ਗੁਆਂਢੀ, ਹੁਣ ਗੁਆਂਢੀ ਦੇ ਤਾਂ ਪਹਿਲਾਂ ਫਿਰਦਾ ਧੂੰਆਂ ਤੇ ਸਾਡੇ ਤਾਂ ਘਰੇ ਧੂੰਆਂ ਹੀ ਨਹੀਂ ਹੈਗਾ ਤੇ ਸਾਡੇ ਤਾਂ ਅੱਗ ਲੱਗੀ ਨਹੀਂ ਹੈਗੀ, ਤੇ ਤੁਸੀਂ ਸਾਨੂੰ ਕਿਉਂ ਐਵੇਂ
ਹੁਣ ਮੈਂ ਤੁਹਾਨੂੰ ਇਹੀ ਦੱਸ ਕੇ ਹਟਿਆ ਕਿ ਮੈਂ ਪੰਜਾਬ ਦੇ ਵਿੱਚ ਤਾਂ ਮੈਨੂੰ ਕੋਈ ਬਹੁਤਾ ਐਡਾ ਧੂੰਆਂ ਲੱਗਿਆ ਨਹੀਂ ਹੈਗਾ, ਨਾ ਪੰਜਾਬ ਦੇ ਵਿੱਚ ਸਾਨੂੰ ਕਿਤੇ ਪਰਾਲੀ ਸੜਦੀ ਬਹੁਤੀ ਨਜ਼ਰ ਆਈ ਹੈ। ਠੀਕ ਹੈ, ਛੁੱਟਪੁੱਟ ਘਟਨਾਵਾਂ ਹੈਗੀਆਂ ਨੇ ਕਈ ਥਾਵਾਂ ਤੇ ਹੈ, ਲੇਕਿਨ ਦੇਖਿਆ ਜਾਵੇ ਤਾਂ ਜਿਸ ਹਿਸਾਬ ਨਾਲ ਇੱਥੇ ਪਰਾਲੀ ਸਾੜੀ ਜਾ ਰਹੀ ਹੈ ਜਾਂ ਮਤਲਬ ਕਿ ਪੋਲਿਊਸ਼ਨ ਪੰਜਾਬ ਦੇ ਵਿੱਚ ਹੈ, ਇਸ ਤੋਂ ਕਈ ਗੁਣਾ ਜ਼ਿਆਦਾ ਜਿਹੜਾ ਹੈਗਾ ਉਹ ਦਿੱਲੀ ਦੇ ਵਿੱਚ ਹੈਗਾ, NCR ਦੇ ਵਿੱਚ ਹੈਗਾ। ਕੀ ਲੱਗਦਾ ਡਾਕਟਰ ਸਾਹਿਬ ਕਿ ਆਖਿਰਕਾਰ ਕਦੋਂ ਨਿਜਾਤ ਪਏਗੀ? ਇਹ ਤਾਂ ਹਰ ਸਾਲ ਆਪਾਂ ਇਹ ਖਬਰਾਂ ਅਸੀਂ ਹਰ ਸਾਲ ਪੜ੍ਹਦੇ ਹਾਂ, ਹਰ ਸਾਲ ਇਹ ਡਿਬੇਟ ਸ਼ੁਰੂ ਹੋ ਜਾਂਦੀ ਹੈ। ਜਿਵੇਂ ਹੀ ਫਰਵਰੀ ਮਾਰਚ ਖਤਮ ਹੋਊਗਾ ਆਹ ਚੀਜ਼ਾਂ ਖਤਮ ਹੋ ਜਾਣਗੀਆਂ, ਸਰਕਾਰ ਫਿਰ ਇਹ ਪੋਲਿਊਸ਼ਨ ਭੁੱਲ ਜਾਂਦੀ ਹੈ, ਸਰਕਾਰ ਇਹ ਭੁੱਲ ਜਾਂਦੀ ਹੈ ਕਿ ਅਗਲੀ ਵਾਰ ਸ਼ਾਇਦ ਅਕਤੂਬਰ ਨਵੰਬਰ ਹੀ ਨਹੀਂ ਚੜ੍ਹਨਾ ਸਰਕਾਰ, ਆਪਾਂ ਵੇ ਕਿਹੜੇ ਮਰਜ਼ੀ ਹੁਣ ਤਾਂ ਸਗੋਂ ਦੋਨੋਂ ਸੂਬਿਆਂ ਦੇ ਵਿੱਚ ਇੱਕੋ ਸਰਕਾਰ ਹੈ, ਉੱਧਰ ਵੀ ਆਮ ਆਦਮੀ ਪਾਰਟੀ ਹੈ, ਇੱਥੇ ਵੀ ਆਮ ਆਦਮੀ ਪਾਰਟੀ ਹੈ, ਪਹਿਲਾਂ ਤਾਂ ਮਿਹਣੋ ਮਿਹਣੀ ਜ਼ਿਆਦਾ ਹੁੰਦੇ ਸੀ, ਹੁਣ ਤਾਂ ਦੋਨੋਂ ਪਾਸੇ ਸਰਕਾਰ ਇਹਨਾਂ ਦੀ ਹੈ। ਵੀ ਜੇ ਹੱਲ ਕੱਢਣਾ ਹੈ ਤਾਂ ਹੁਣੇ ਇਹਨਾਂ ਦਾ ਹੱਲ ਤਾਂ ਨਿਕਲ ਹੀ ਜਾ ਸਕਦਾ, ਕਿਉਂਕਿ ਹੱਲ ਕੱਢਣਾ ਜ਼ਰੂਰੀ ਹੈ, ਕਿਸਾਨ ਕੋਲ ਜਾਣਾ ਜ਼ਰੂਰੀ ਹੈ। ਕਿਸਾਨਾਂ ਨੂੰ ਜੇ ਉਹਨਾਂ ਦੀ ਜੇਬ 'ਚ ਕੁਛ ਪਾਵਾਂਗੇ ਨਾ, ਮੈਨੂੰ ਲੱਗਦਾ ਡਾਕਟਰ ਸਾਹਿਬ ਹੱਲ ਸਿਰਫ ਉਹੀ ਹੈ ਕਿ ਉਹਨਾਂ ਨੂੰ ਜੇਬ ਦੇ ਵਿੱਚ ਤਾਂ ਉਹਨਾਂ ਦੇ ਕੁਛ ਪਾਓ, ਕਿਉਂਕਿ ਅੱਜ ਕਿਸਾਨ ਇਹ ਕਹਿੰਦਾ ਕਿ ਮੈਨੂੰ ਕੁਛ ਨਹੀਂ ਬਚਦਾ। ਜੇ ਕੋਈ ਆਪਾਂ ਅੱਜ ਆਲੂ ਦੀ ਗੱਲ ਕਰ ਲਈਏ, ਪਿਆਜ਼ਾਂ ਦੀ ਗੱਲ ਕਰ ਲਈਏ, ਉਹ ਕਹਿੰਦਾ ਪਤਾ ਨਹੀਂ ਮੰਡੀਆਂ ਦੇ ਵਿੱਚ ਕਿੱਥੇ 100-100 ਰੁਪਇਆ ਹੋ ਜਾਂਦਾ, ਸਾਡੀ ਜੇਬ 'ਚ ਕਿੱਥੇ ਨਹੀਂ ਆਉਂਦਾ, ਆਲੂ ਵਿਕਣ ਲੱਗ ਜਾਂਦਾ ਮਹਿੰਗਾ, ਪਰ ਸਾਡੀ ਜੇਬ 'ਚ ਉੱਥੇ ਦੀ ਉੱਥੇ ਹੀ ਹੈ, ਸਾਨੂੰ ਟਰਾਲੀਆਂ ਉਵੇਂ ਸੜਕਾਂ 'ਤੇ ਸਿੱਟਣੀਆਂ ਪੈਂਦੀਆਂ। ਜੀ ਦੇਖੋ, ਗੌਰਮੈਂਟ ਦੀ ਜਿਹੜੀ ਪੋਲਿਸੀ ਆ ਮਿਨੀਮਮ ਸਪੋਰਟ ਪ੍ਰਾਈਸ ਦੇ ਉੱਪਰ, ਬਹੁਤ ਹੀ ਮੰਦਭਾਗੀ ਪੋਲਿਸੀ ਹੈ ਜਿਹਦੇ ਨਾਲ ਕਿਸਾਨ ਸਫ਼ਰ ਕਰਦਾ। ਆਪਾਂ ਸਾਰਿਆਂ ਨੂੰ ਪਤਾ ਇਹਦੇ 'ਤੇ ਬੜੇ ਬੜੇ ਐਜੀਟੇਸ਼ਨਸ ਵੀ ਹੋ ਚੁੱਕੇ ਨੇ, ਪਰ ਰਿਜ਼ਲਟ ਜਿਹੜੇ ਆ ਉਹ ਬਹੁਤੇ ਵਧੀਆ ਨਹੀਂ ਮਿਲੇ ਹਨ ਹੁਣ ਤੱਕ। ਹੁਣ ਜਿਹੜੀ ਗੱਲ ਮੈਂ ਆਪਾਂ ਪੋਲਿਊਸ਼ਨ ਦੀ ਕਰ ਰਿਹਾ, ਮੈਂ ਉਸ ਪੋਲਿਊਸ਼ਨ ਦੀ ਗੱਲ 'ਤੇ ਆ ਕੇ ਗੱਲ ਕਹਿਣੀ ਚਾਹੁੰਦਾ ਕਿ ਜੇਕਰ ਸੈਂਟਰਲ ਗੌਰਮੈਂਟ ਆਪਣੇ ਵੱਲੋਂ ਇਹ ਚੀਜ਼ਾਂ ਦੀ ਅਸ਼ਿਓਰਿਟੀ ਦੇ ਰਹੀ ਹੈ ਕਿ ਅਸੀਂ ਕਿਸਾਨਾਂ ਦੀ ਪਰਾਲੀ ਹੈ ਉਹਨੂੰ ਖਰੀਦਣ ਯੋਗ ਕਰ ਦਾਂਗੇ, ਤਾਂ ਮੈਂ ਕਹਿੰਦਾ ਉਹ ਬੈਸਟ ਹੈ। ਅਗਰ ਉਹ ਖਰੀਦ ਕੇ ਉਹਦੇ 'ਚੋਂ ਐਥਨੋਲ ਬਣਦਾ ਹੈ, ਕੋਈ ਉਹਦੇ 'ਚੋਂ ਮਤਲਬ ਕਿ ਇਸ ਤਰ੍ਹਾਂ ਦਾ ਪੈਟਰੋਲ ਤਿਆਰ ਹੁੰਦਾ ਹੈ ਕਿ ਉਹ ਜਿਹੜਾ ਅੱਗੋਂ ਇਹ ਕਹਿੰਦੇ ਨੇ ਕਿ ਗੱਡੀਆਂ ਵੀ ਚੱਲਣਗੀਆਂ ਉਹਦੇ 'ਤੇ, ਅਤੇ ਅੱਗੋਂ ਜਹਾਜ਼ ਤੱਕ ਜਿਹੜੇ ਨੇ ਉਸ ਤੇਲ ਨੂੰ ਯੂਜ਼ ਕਰਦੇ ਆ, ਅਤੇ ਫਿਰ ਇਹ ਬਹੁਤ ਵਧੀਆ ਉਪਰਾਲਾ। ਗੌਰਮੈਂਟ ਆਫ ਇੰਡੀਆ ਸ਼ੁੱਡ ਇੰਟਰਵੀਨ ਇਨ ਇਟ। ਮੈਂ ਤਾਂ ਕਹਾਂਗਾ ਕਿ ਕੱਲੀਆਂ ਸਟੇਟ ਗੌਰਮੈਂਟਸ ਦੇ ਉੱਪਰ ਹੀ ਨਾ ਸਿੱਟਿਆ ਜਾਵੇ ਇਹ ਮਾਮਲਾ, ਕਿਉਂਕਿ ਇਹ ਮਾਮਲਾ ਸਾਰੇ ਦੇਸ਼ ਦਾ, ਇਹ ਇੰਡੀਆ ਦਾ ਮਾਮਲਾ, ਪੰਜਾਬ ਇਜ਼ ਏ ਪਾਰਟ ਆਫ ਇੰਡੀਆ, ਹਰਿਆਣਾ ਇਜ਼ ਏ ਪਾਰਟ ਆਫ ਇੰਡੀਆ, ਦਿੱਲੀ ਅਦਾਲਤ ਏ ਪਾਰਟ ਆਫ ਇੰਡੀਆ। ਇੱਥੇ ਜਿੱਥੇ ਅਸੀਂ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਦਿੰਦੇ ਹਾਂ ਜਾਂ ਉਹਨਾਂ 'ਤੇ ਵੀ ਅਸੀਂ ਦੋਸ਼ ਲਾਉਂਦੇ ਹਾਂ, ਨਾਲ ਨਾਲ ਕੇਂਦਰ ਸਰਕਾਰ ਨੂੰ ਅਤੇ ਪੰਜਾਬ ਸਰਕਾਰ ਨੂੰ ਅਤੇ ਸਟੇਟ ਸਰਕਾਰਾਂ ਨੂੰ ਮਿਲ ਕੇ ਇਹਦੇ 'ਤੇ ਸਲਿਊਸ਼ਨ ਕੱਢਣੇ ਚਾਹੀਦੇ ਨੇ, ਔਰ ਸੈਂਟਰਲ ਗੌਰਮੈਂਟਸ ਨੂੰ ਸਪੋਰਟ ਕਰਨੀ ਚਾਹੀਦੀ ਹੈ। ਔਰ ਕਿਸਾਨ ਜਿਹੜਾ ਥੱਲੜਾ ਯੂਨਿਟ ਹੈ ਸਭ ਤੋਂ, ਉਹ ਤਾਂ ਵੱਧ ਸਪੋਰਟ ਭਾਲਦਾ, ਕਿਉਂਕਿ ਉਹਦੇ ਕੋਲ ਤਾਂ ਸੋਰਸ ਹੀ ਨਹੀਂ ਹੈਗਾ ਵਿਚਾਰੇ ਕੋਲ, ਉਹਨੂੰ ਸੋਰਸ ਜਿਹੜੇ ਨੇ ਉਹ ਸਰਮਾਏ ਨਾਲ ਹੀ ਮਿਲਣੇ, ਪੈਸੇ ਨਾਲ ਹੀ ਉਹਨੂੰ ਤੁਸੀਂ ਮਤਲਬ ਕਿ ਕੰਪਨਸੇਟ ਕਰ ਸਕੋਗੇ, ਤਾਂ ਕਿ ਉਹਦਾ ਲੋਸ ਜਿਹੜਾ ਉਹ ਕੰਪਨਸੇਟ ਹੋਵੇ। ਜੇ ਉਹ ਮਤਲਬ ਕਿ ਪਰਾਲੀ ਨੂੰ ਨਹੀਂ ਸਾੜਦਾ ਹੈਗਾ, ਉਹਨੇ ਉੱਥੋਂ ਚੱਕ ਕੇ ਡੰਪ ਕਰਨੀ ਆ, ਕਿਤੇ ਸੁੱਟਣੀ ਕਰਨੀ ਆ, ਉੱਥੋਂ ਗਾਂ ਜਿਹੜਾ ਹੈਗਾ ਉਹਦੀ ਯੂਟੀਲਿਟੀ ਕਿਵੇਂ ਹੋਊਗੀ, ਉਹ ਵੀ ਤਾਂ ਇੱਕ ਹੈਜ਼ਰਡ ਬਣ ਜਾਣਾ ਹੈਗਾ। ਤਾਂ ਉਸ ਹੈਜ਼ਰਡ ਨੂੰ ਕਵਰ ਕਰਨ ਦੀ ਖਾਤਰ ਗੌਰਮੈਂਟ ਨੂੰ ਖੁਦ ਹੀ ਇਹਦੇ 'ਤੇ ਇਹਨੂੰ ਪਰਾਲੀ ਨੂੰ ਯੂਜ਼ ਕਰਨ ਵਾਸਤੇ ਕੋਈ ਡੰਪ ਬਣਾਉਣੇ ਪੈਣਗੇ, ਜਾਂ ਉਹਦੇ ਵਾਸਤੇ ਜਿਵੇਂ ਪੈਟਰੋਲ ਕੱਢਣ ਦੀ ਗੱਲ ਕਰਦੇ ਪਏ ਨੇ ਗਡਕੜੀ ਸਾਹਿਬ, ਤਾਂ ਉਸ ਤਰ੍ਹਾਂ ਦਾ ਉਹਨਾਂ ਨੂੰ ਮਸ਼ੀਨਰੀ ਪ੍ਰੋਵਾਈਡ ਕਰਨੀ ਪਏਗੀ। ਸੋ ਮੈਂ ਤਾਂ ਇਹੀ ਕਹਾਂਗਾ ਕਿ ਇਕੱਲੀ ਸਟੇਟ ਗੌਰਮੈਂਟ ਨਹੀਂ, ਰਿਕੁਐਸਟ ਕਰੂੰਗਾ ਤੁਹਾਡੇ ਮਾਧਿਅਮ ਤੋਂ ਕਿ ਸੈਂਟਰਲ ਗੌਰਮੈਂਟ ਸ਼ੁੱਡ ਆਲਸੋ ਇੰਟਰਵੀਨ, ਬਿਕੋਜ਼ ਐਜ਼ ਏ ਡਾਕਟਰ ਮੈਂ ਇਹ ਮਹਿਸੂਸ ਕਰਦਾ ਕਿ ਇਹ ਪੋਲਿਊਸ਼ਨ ਜਿਹੜਾ ਹੈਗਾ ਸਿਰਫ ਇਹ ਕਿਸਾਨਾਂ ਦਾ ਮਸਲਾ ਨਹੀਂ ਹੈਗਾ, ਅਸੀਂ ਇਕੱਲੇ ਕਿਸਾਨਾਂ ਨੂੰ ਦੋਸ਼ ਨਾ ਦੇਈਏ, ਆਪਾਂ ਇਹ ਵੀ ਦੇਖੀਏ ਕਿ ਇਹਦੇ ਅੱਗੇ ਹੈਜ਼ਰਡਸ ਕੀ ਨੇ, ਇਹਦੇ ਅੱਗੇ ਨੁਕਸਾਨ ਬਹੁਤ ਵੱਡੇ ਨੇ, ਔਰ ਉਹਨਾਂ ਨੂੰ ਕਵਰ ਕਰਨ ਦੀ ਖਾਤਰ ਸਾਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ। ਮਦਦ ਲਫ਼ਜ਼ ਜਿਹੜਾ ਮੇਰਾ ਇਹ ਬਹੁਤ ਢੁਕਵਾਂ ਲਫ਼ਜ਼ ਹੈ ਕਿ ਸਰਕਾਰਾਂ ਨੂੰ ਕਿਸਾਨਾਂ ਦੀ ਮਦਦ ਕਰਕੇ ਇਸ ਮਸਲੇ ਦਾ ਹੱਲ ਕੱਢ ਕੇ ਉਹਨਾਂ ਨੂੰ ਮਤਲਬ ਕਿ ਕਹਿ ਲਓ ਸਟ੍ਰੀਮ ਲਾਈਨ 'ਚ ਲਿਆਉਣਾ ਚਾਹੀਦਾ, ਜਿਹੜੇ ਉਹ ਵਿਚਾਰੇ ਇਸ ਚੀਜ਼ ਤੋਂ ਪੀੜਿਤ ਨੇ, ਤਾਂ ਜੋ ਇਹੋ ਜਿਹੀਆਂ ਘਟਨਾਵਾਂ ਨਾ ਹੋਣ। ਡਾਕਟਰ ਸਾਹਿਬ ਤੁਹਾਨੂੰ ਨਹੀਂ ਲੱਗਦਾ ਜਿੱਥੇ ਸਰਕਾਰ ਆ ਜਾਂਦਾ ਹੈ, ਚਾਹੇ ਉਹ ਕੇਂਦਰ ਸਰਕਾਰ ਹੋਵੇ ਚਾਹੇ ਸੂਬਾ ਸਰਕਾਰ ਹੋਵੇ, ਉੱਥੇ ਸਿਸਟਮ ਇੰਨਾ ਕੁ ਪੰਗੂ ਬਣਿਆ ਹੋਇਆ ਕਿ ਜੇ ਪ੍ਰਾਈਵੇਟ ਪਲੇਅਰ ਹੈ, ਤੁਸੀਂ ਹੁਣ ਇੱਕ ਮੈਂ ਛੋਟੀ ਜਿਹੀ ਉਦਾਹਰਨ ਦੇਵਾਂ, ਤੁਸੀਂ ਅੱਜ BSNL ਦਾ ਹਾਲ ਦੇਖ ਲਓ ਅਤੇ ਰਿਲਾਇੰਸ ਦਾ ਜੀਓ ਦੇਖ ਲਓ। ਰਿਲਾਇੰਸ ਇੱਕ ਤੁਸੀਂ ਦੇਖੋ ਵੀ ਸਰਕਾਰ ਨਹੀਂ ਇਹ ਮਾਦਾ ਰੱਖ ਸਕੀ ਕਿ ਸਾਰੇ ਪਾਸੇ ਅਸੀਂ ਜੀਓ ਵਰਗੀ ਸਰਵਿਸ ਦੇ ਸਕੀਏ, ਸਾਰੇ ਪਾਸੇ ਅਸੀਂ ਫਾਈਬਰ ਪਾ ਸਕੀਏ, ਹਾਲਾਂਕਿ ਇਹ ਬੜੀ ਹਾਸੋਹੀਣੀ ਚੀਜ਼ ਹੁੰਦੀ ਹੈ। ਅਗਰ ਅਡਾਨੀ ਦੀ ਗੱਲ ਕਰੀਏ, ਅਡਾਨੀ ਇੰਨਾ ਮਾਦਾ ਰੱਖ ਸਕਦਾ ਕਿ ਥਾਂ ਥਾਂ ਦੇ ਆਪਣੇ ਸੈਲੋ ਪਲਾਂਟਸ ਲਾ ਦਿੱਤੇ, ਜੇ ਇੱਥੇ ਮੈਨੂੰ ਲੱਗਦਾ ਜਾਂ ਤਾਂ ਜੇ ਉਡੀਕਦੇ ਨੇ ਸਰਕਾਰ ਕਿ ਕੋਈ ਪ੍ਰਾਈਵੇਟ ਪਲੇਅਰ ਆਵੇ ਉਹ ਪ੍ਰੋਜੈਕਟ ਲਾਵੇ, ਤਾਂ ਕਿ ਇਹ ਚੀਜ਼ਾਂ ਨੂੰ ਲੈ ਕੇ ਸ਼ਾਇਦ ਉਹ ਆਪਦੇ ਘਰ ਭਰ ਲਏ। ਪਰ ਸਰਕਾਰ ਦਾ ਸਿਸਟਮ ਇਹ ਨਹੀਂ ਕਿ ਅਗਰ ਇਸ ਤੋਂ ਵੀ ਉਹ ਅਗਰ ਇਨਕਮ ਵੀ ਹੁੰਦੀ ਹੈ ਵੀ ਸਰਕਾਰ ਆਪਦੀ ਜੇਬ ਦੇ ਵਿੱਚ ਕੁਝ ਪੈਸੇ ਪਾਏ, ਸਰਕਾਰ ਨੂੰ ਕਿਤੋਂ ਨਾ ਕਿਤੋਂ ਕੋਈ ਬੈਨੀਫਿਟ ਹੋਵੇ। ਤੁਹਾਨੂੰ ਨਹੀਂ ਲੱਗਦਾ ਕਿ ਸਭ ਤੋਂ ਵੱਡੀ ਦਿੱਕਤ ਹੀ ਆਉਂਦੀ ਹੈ? ਕਿਤੇ ਵੀ ਕੋਈ ਚੀਜ਼ ਦੇਖ ਲਈ ਆਪਣਾ ਸਰਕਾਰੀ ਤੰਤਰ ਉਹ ਹਮੇਸ਼ਾ ਘਾਟੇ ਚਲਾ ਜਾਂਦਾ, ਉਸ
ਆਪਾਂ ਨੂੰ ਸ਼ਾਇਦ ਇਹਦਾ ਵੀ ਇੰਤਜ਼ਾਰ ਕਰ ਰਹੀ ਹੋਣੀ ਹੈ ਸਰਕਾਰ ਕਿ ਕੋਈ ਆਊਗਾ ਪ੍ਰਾਈਵੇਟ ਪਲੇਅਰ ਉਹ ਫਾਰਮੂਲਾ ਲਿਆਵੇ ਅਤੇ ਆਹ ਸਾਰੀਆਂ ਪਰਾਲੀਆਂ ਚੱਕ ਲਏ ਤੁਸੀਂ ਦੇਖੋ ਫਿਰ ਇੰਨਾ ਸ਼ਾਇਦ ਉਡੀਕਣਾ ਵੀ ਨਾ ਪਊਗਾ ਜੀ ਤੁਹਾਡੀ ਗੱਲ ਬਿਲਕੁਲ ਦਰੁਸਤ ਹੈ ਜੀ ਤੁਸੀਂ ਬਿਲਕੁਲ ਸਹੀ ਹੈ ਕਿ ਇੱਕ ਧਾਰਨਾ ਜੀ ਬਣ ਗਈ ਹੈ ਕਿ ਸਰਕਾਰ ਜਿਹੜੀ ਹੈ ਉਹ ਮਤਲਬ ਕਿ ਬਣਿਆ ਬਣਾਇਆ ਕੰਮ ਜਿਹੜਾ ਉਹ ਭਾਲਦੇ ਨੇ ਜਿਵੇਂ ਸੜਕਾਂ ਬਣਾ ਲਈਆਂ ਤਾਂ ਟੋਲ ਪਲਾਜ਼ੇ ਲਾ ਤੇ ਜੀ ਜਿਹਨਾਂ ਨੂੰ ਠੇਕੇ ਦੇ ਤੇ ਉਹਨਾਂ ਨੂੰ ਅੱਗੋਂ ਦੇ ਦਿੱਤਾ ਬਾਕੀ ਸਾਰੇ ਪਾਸੇ ਹਰ ਅਦਾਰੇ 'ਚ ਅਸੀਂ ਇਹ ਚੀਜ਼ ਅਬਜ਼ਰਵ ਕਰਦੇ ਹਾਂ ਪਰ ਜਿੱਥੇ ਤੱਕ ਕਰੋਪ ਰੈਜੀਡਿਊ ਬਰਨਿੰਗ ਦੀ ਗੱਲ ਹੈ CRP ਦੀ ਗੱਲ ਹੈ ਇੱਥੇ ਵੀ ਅਗਰ ਬੇਸ਼ੱਕ ਮੈਂ ਕਹਿੰਦਾ ਪ੍ਰਾਈਵੇਟ ਪਲੇਅਰ ਵੀ ਆ ਜਾਵੇ ਕੋਈ ਤੇ ਕੋਈ ਮਾੜਾ ਨਹੀਂ ਹੈਗਾ ਸਾਨੂੰ ਤਾਂ ਸਾਡਾ ਮਸਲਾ ਹੱਲ ਹੋਣਾ ਚਾਹੀਦਾ ਕਿਸਾਨਾਂ ਦਾ ਅਗਰ ਕਿਸਾਨਾਂ ਨੂੰ ਚਾਰ ਪੈਸੇ ਬਣਦੇ ਨੇ ਤੇ ਅਗਰ ਇਹ ਉਹਨਾਂ ਦਾ ਮਸਲਾ ਹੱਲ ਹੁੰਦਾ ਪਰਾਲੀ ਦਾ ਔਰ ਕੋਈ ਪ੍ਰਾਈਵੇਟ ਪਲੇਅਰ ਵੀ ਆ ਕੇ ਇਸ ਦੇ ਵਿੱਚ ਅੱਗੇ ਆਉਂਦਾ ਹੈਗਾ ਆਈ ਥਿੰਕ ਉਹਦੇ ਵਿੱਚ ਕੋਈ ਸਾਡਾ ਨੁਕਸਾਨ ਨਹੀਂ ਹੈਗਾ ਸਾਡੇ ਕਿਸਾਨਾਂ ਦਾ ਕੋਈ ਨੁਕਸਾਨ ਨਹੀਂ ਹੈਗਾ ਸਾਡੇ ਦੇਸ਼ ਨੂੰ ਵੀ ਕੋਈ ਨੁਕਸਾਨ ਨਹੀਂ ਉਹ ਅਗਲਾ ਪੇ ਕਰੇ ਸਰਕਾਰ ਨੂੰ ਟੈਕਸ ਦੇਵੇ ਉਹਦੇ ਤੇ ਜਾਂ ਜੋ ਵੀ ਉਹਨਾਂ ਦਾ ਬਣਦਾ ਹੈਗਾ ਮੁਆਵਜ਼ਾ ਉਹ ਦੇਵੇ ਤੇ ਆਪਣਾ ਬੇਸ਼ੱਕ ਚਲਾ ਲਵੇ ਕਿਉਂਕਿ ਤੁਹਾਡੀ ਗੱਲ ਬਿਲਕੁਲ ਠੀਕ ਹੈ ਲੱਗਦਾ ਨਹੀਂ ਕਿ ਸਰਕਾਰ ਕੋਈ ਇਹਦੇ ਤੇ ਉਦਮ ਕਰੇਗੀ ਉਹ ਵੀ ਉਡੀਕ ਹੀ ਰਹੇ ਹੋਣੇ ਆ ਕਿ ਕੋਈ ਪ੍ਰਾਈਵੇਟ ਪਲੇਅਰ ਹੀ ਆਵੇ ਤੇ ਬਿਲਕੁਲ ਤੁਹਾਡੀ ਗੱਲ ਠੀਕ ਹੈ ਪਰ ਲੇਕਿਨ ਸਾਡਾ ਮਸਲਾ ਤਾਂ ਇੱਕੋ ਹੀ ਹੈ ਕਿ ਸਾਨੂੰ ਤਾਂ ਸਾਡਾ ਕੰਮ ਹੋਵੇ ਕਿਸੇ ਤਰੀਕੇ ਨਾਲ ਮਸਲਾ ਹੱਲ ਹੋਵੇ ਤੇ ਕਿਸਾਨ ਜਿਹੜੇ ਨੇ ਵਿਚਾਰੇ ਉਹ ਆਪਣੀ ਉਹਨਾਂ ਨੂੰ ਰਾਹਤ ਮਿਲੇ ਬਿਲਕੁਲ ਕਿਉਂਕਿ ਡਾਕਟਰ ਸਾਹਿਬ ਮੈਨੂੰ ਲੱਗਦਾ ਕਿ ਬਾਕੀ ਸਾਰੇ ਫੀਲਡ 'ਚ ਅਸੀਂ ਬਹੁਤ ਤਰੱਕੀਆਂ ਕਰ ਲਈਆਂ ਹਰ ਚੀਜ਼ ਹੁਣ ਆਨਲਾਈਨ ਹੋ ਗਈ ਹੈ ਪਹਿਲਾਂ ਅਸੀਂ ਦੁਕਾਨਾਂ 'ਤੇ ਜਾ ਕੇ ਖਰੀਦਦਾਰੀ ਕਰਦੇ ਸੀ ਹੁਣ ਘਰੇ ਹੀ ਸਾਨੂੰ ਸਭ ਚੀਜ਼ਾਂ ਮਿਲਣ ਲੱਗੀਆਂ ਹਰ ਪੱਖੋਂ ਸਹੀ ਲੱਗ ਰਿਹਾ ਪਰ ਉੱਥੇ ਵੀ ਮੈਂ ਉਹੀ ਸਮਝਦਾ ਕਿ ਪ੍ਰਾਈਵੇਟ ਪਲੇਅਰ ਹੀ ਆਏ ਨੇ ਚਾਹੇ ਐਮਾਜ਼ੋਨ ਆਇਆ ਚਾਹੇ ਫਲਿੱਪਕਾਰਟ ਆਇਆ ਕੁਛ ਵੀ ਆਇਆ ਕੋਈ ਸਰਕਾਰੀ ਆਨਲਾਈਨ ਨਹੀਂ ਵੈਬਸਾਈਟ ਆਈ ਜਿੱਥੋਂ ਅਸੀਂ ਸਰਕਾਰ ਦਾ ਸਮਾਨ ਖਰੀਦ ਸਕੀਏ ਇਹੋ ਜਿਹੀ ਚੀਜ਼ਾਂ ਨਹੀਂ ਸਰਕਾਰ ਨੇ ਉਪਰਾਲੇ ਕੀਤੇ ਤਾਂ ਸ਼ਾਇਦ ਇੱਕ ਉਡੀਕ ਇਹੀ ਹੈ ਕਿ ਕੋਈ ਪ੍ਰਾਈਵੇਟ ਪਲੇਅਰ ਆਵੇ ਤਾਂ ਸ਼ਾਇਦ ਇਹ ਸਭ ਚੀਜ਼ਾਂ ਤਾਂ ਕਰੇ ਕਿਉਂਕਿ ਪਰ ਕਿਸਾਨ ਦੁਖੀ ਜ਼ਰੂਰ ਹੈ ਕਿਸਾਨ ਕਹਿੰਦਾ ਕਿ ਮੈਨੂੰ ਮੇਰਾ ਬੰਦਾ ਹੱਕ ਤਾਂ ਦਿਓ ਘੱਟ ਤੋਂ ਘੱਟ ਇੰਨੇ ਕੁ ਰੁਪਈਏ ਦਾ ਦੇ ਦਿਓ ਕਿ ਮੈਂ ਪਰਾਲੀ ਚੱਕ ਕੇ ਇੱਕ ਥਾਂ 'ਤੇ ਰੱਖ ਸਕਾਂ ਪੈਸੇ ਉਹਨੂੰ ਮਿਲਦੇ ਨਹੀਂ ਉਹ ਕਹਿੰਦਾ ਮੇਰਾ ਡੀਜ਼ਲ ਦਾ ਖਰਚਾ ਹੀ ਉਹਨਾਂ ਜ਼ਿਆਦਾ ਹੋ ਜਾਂਦਾ ਜੀ ਬਿਲਕੁਲ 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 ਸਹੀ ਗੱਲ ਹੈ ਕਿ ਓਨੀ ਉਹਦੀ ਇਨਕਮ ਨਹੀਂ ਹੈ ਓਨੀ ਉਹਨੇ ਵਿੱਚੋਂ ਉਹਦੇ ਫਸਲ 'ਚੋਂ ਉਪਜ ਨਹੀਂ ਕੱਢੀ ਹੁੰਦੀ ਜਿੰਨਾ ਉਹਨੂੰ ਮੇਨਟੇਨ ਕਰਨ ਵਾਸਤੇ ਅਗਲੀ ਫਸਲ ਉਗਾਉਣ ਦੇ ਲਈ ਗਰਾਊਂਡ ਤਿਆਰ ਕਰਨ ਵਾਸਤੇ ਜਿੰਨਾ ਉਹਦਾ ਖਰਚਾ ਆ ਜਾਏਗਾ ਔਰ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿ ਮੋਸਟਲੀ ਜ਼ਿਆਦਾਤਰ ਜਿਹੜੇ ਸਾਡੇ ਕਿਸਾਨ ਨੇ ਉਹ ਠੇਕੇ 'ਤੇ ਜ਼ਮੀਨਾਂ ਲਈਆਂ ਹੋਈਆਂ ਨੇ ਕਿਉਂਕਿ ਲੋਕ ਬਾਹਰ ਵੀ ਚਲੇ ਗਏ ਨੇ ਕੁਛ ਲੋਕ ਅਰਬਨ 'ਚ ਚਲੇ ਗਏ ਨੇ ਅਤੇ ਉਹ ਖੇਤੀ ਛੱਡ ਚੁੱਕੇ ਨੇ ਸਾਡੇ ਵਰਗੇ ਜਿਹੜੇ ਖੁਦ ਖੇਤੀ ਨਹੀਂ ਕਰਦੇ ਅਸੀਂ ਠੇਕੇ 'ਤੇ ਜ਼ਮੀਨ ਦੇ ਦਿੰਦੇ ਹਾਂ ਅਤੇ ਉੱਥੇ ਜਿਹੜੇ ਠੇਕੇ ਨੇ ਉਹ ਵਧਾਏ ਗਏ ਨੇ ਔਰ ਜਿੰਨੇ ਠੇਕੇ ਚੱਲ ਰਹੇ ਨੇ ਉਹਦੇ ਹਿਸਾਬ ਨਾਲ ਤਾਂ ਆਪ ਹੈਰਾਨੀ ਹੁੰਦੀ ਹੈ ਕਿ ਕਿਸਾਨ ਵਿੱਚੋਂ ਕੱਢਦਾ ਕੀ ਹੋਊਗਾ ਅਤੇ ਪਾਉਂਦਾ ਕੀ ਹੋਊਗਾ ਉਹਦੇ 'ਚੋਂ ਠੀਕ ਹੈ ਨਾ ਇਹ ਮਤਲਬ ਕਿ ਇੱਕ ਤਰ੍ਹਾਂ ਦਾ ਬਹੁਤ ਵੱਡਾ ਇਸ਼ੂ ਹੈ ਔਰ ਬੜਾ ਵੱਡਾ ਇਹਦੇ 'ਤੇ ਡਿਬੇਟ ਹੋ ਸਕਦੀ ਹੈ ਪਰ ਲੇਕਿਨ ਗੱਲ ਉੱਥੇ ਹੀ ਹੈ ਕਿ ਅਸੀਂ ਕਿਸਾਨ ਦਾ ਜਿਹੜਾ ਗਾਲਾ ਉਹ ਕਦੋਂ ਘੁੱਟਣਾ ਬੰਦ ਕਰਾਂਗੇ ਕਦੋਂ ਸਾਡੀਆਂ ਸਰਕਾਰਾਂ ਜਿਹੜੀਆਂ ਨੇ ਬਲੇਮ ਗੇਮ 'ਚੋਂ ਬਾਹਰ ਨਿਕਲਣਗੀਆਂ ਕਦੋਂ ਸਾਡੇ ਕਿਸਾਨ ਨੂੰ ਉਹਦੀ ਜਿਹੜੀ ਬਣਦੇ ਹੱਕ ਨੇ ਉਹ ਮਿਲਣਗੇ ਅਤੇ ਕਦੋਂ ਸਾਡਾ ਕਿਸਾਨ ਜਿਹੜਾ ਖੁਸ਼ਹਾਲ ਅੰਨਦਾਤਾ ਜਿਹੜਾ ਸਾਡੇ ਦੇਸ਼ ਦਾ ਉਹ ਦਿਲੋਂ ਦੁਆਵਾਂ ਦੇ ਕੇ ਖੁਸ਼ੀ ਮਹਿਸੂਸ ਕਰੇਗਾ ਕਿ ਹਾਂ ਅੱਜ ਮੇਰਾ ਮੈਂ ਉਸ ਦੇਸ਼ ਦਾ ਵਾਸੀ ਹਾਂ ਜਿਸ ਦੇਸ਼ ਨੂੰ ਮੈਂ ਅੰਨ ਦਿੰਦਾ ਜਿਸ ਦੇਸ਼ ਦੇ ਲੋਕਾਂ ਨੂੰ ਮੈਂ ਮਤਲਬ ਖਵਾਉਣਾ ਢਿੱਡ ਭਰਦਾ ਔਰ ਉਸ ਦੇਸ਼ ਦੇ ਲਈ ਮੈਨੂੰ ਉਸ ਦੇਸ਼ ਵਾਸੀਆਂ ਨੇ ਜਾਂ ਉਸ ਸਰਕਾਰਾਂ ਨੇ ਮੈਨੂੰ ਸਕੂਨ ਦਿੱਤਾ ਹੈਗਾ ਇਹ ਬਹੁਤ ਮਤਲਬ ਇੱਕ ਵੱਡਾ ਸਵਾਲ ਹੈ ਔਰ ਇਹ ਸਵਾਲ ਕਦੋਂ ਇਹਦਾ ਜਵਾਬ ਮਿਲਦਾ ਹੈ ਅਤੇ ਕਦੋਂ ਸਾਡਾ ਕਿਸਾਨ ਖੁਸ਼ਹਾਲ ਹੁੰਦਾ ਇਹ ਤਾਂ ਸਮਾਂ ਹੀ ਦੱਸੇਗਾ ਬਿਲਕੁਲ ਡਾਕਟਰ ਸਾਹਿਬ ਤੁਸੀਂ ਮੇਰੇ ਨਾਲ ਜੁੜੇ ਅਤੇ ਆਪਦਾ ਕੀਮਤੀ ਸਮਾਂ ਦਿੱਤਾ ਅਤੇ ਆਪਣੀ ਬੇਬਾਕ ਰਾਏ ਰੱਖੀ ਬਹੁਤ ਬਹੁਤ ਧੰਨਵਾਦ ਮੇਰੇ ਨਾਲ ਜੁੜਨ ਦੇ ਲਈ ਸਤਿ ਸ਼੍ਰੀ ਅਕਾਲ ਥੈਂਕ ਯੂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਇਹ ਸੀ ਡਾਕਟਰ ਪਰਮਜੀਤ ਸਿੰਘ ਜੀ ਅਤੇ ਇਹ ਸੀ ਉਹਨਾਂ ਦਾ ਨਜ਼ਰੀਆ ਕਹਿੰਦੇ ਕਿਸਾਨ ਖੁਸ਼ਹਾਲ ਹੋਊਗਾ ਉਸ ਤੋਂ ਬਾਅਦ ਹੀ ਇਹ ਸਾਰੀ ਚੀਜ਼ਾਂ ਦਾ ਹੱਲ ਹੋਏਗਾ ਕਿਉਂਕਿ ਹੱਲ ਕੱਢਣਾ ਜ਼ਰੂਰੀ ਇਹ ਮੰਨਿਆ ਬਿਲਕੁਲ ਕਿ ਪ੍ਰਦੂਸ਼ਣ ਅੱਜ ਵਾਕਈ ਬਹੁਤ ਵੱਡੀ ਸਮੱਸਿਆ ਹੈ ਪਰ ਸਮੱਸਿਆ ਕਿੱਥੋਂ ਜਿਹੜੀ ਜੜ ਹੈ ਉਹ ਸ਼ਾਇਦ ਕੋਈ ਵੀ ਸਰਕਾਰ ਨਾ ਸੂਬਾ ਸਰਕਾਰ ਅਤੇ ਨਾ ਕੇਂਦਰ ਸਰਕਾਰ ਉਸ ਦੀ ਜੜ ਤੱਕ ਨਹੀਂ ਪਹੁੰਚ ਰਹੀ ਖੈਰ ਇਹ ਸੀ ਉਹਨਾਂ ਦਾ ਨਜ਼ਰੀਆ ਕੱਲ੍ਹ ਫਿਰ ਮਿਲਾਂਗੇ ਕਿਸੇ ਹੋਰ ਖਬਰ 'ਤੇ ਨਜ਼ਰ ਲੈ ਕੇ ਨਜ਼ਰੀਆ ਬਿਆਉਣ ਦਾ ਵਿੱਚ ਤਦ ਤੱਕ ਦੋ ਮੈਨੂੰ ਇਜਾਜ਼ਤ ਸਤਿ ਸ਼੍ਰੀ ਅਕਾਲ